जस टीवी देख रहे हो तुसी, मैं केपी सिंह टू द पॉइंट में तुहाडा सब का स्वागत करदा। किसान संघर्ष के विचाले किहो जी खबर आई है जिससे संजीदगी नाल विचार करन दी जरूरत हैगी है। इससे सियासत भी बहुत हो रही है, ट्रोल आर्मी है जिहड़ी इस नूं होर तरीके नाल पेश भी करन विच लगी हुई है, पर इसका सच की हैगा इस नूं समझना पवेगा कि किसान आगू इहदे विच इनवॉल्व है क्या, कि किसान आगू नूं पता सी उन्होंने छुपा लिया। ये सारे सवाल पूछे जा रहे हैं। पीड़ित का पिता की कह रहा है तो पीड़ित है जिहड़ी जान लग्या की कह गई सी, ये सारे सवाल होने चाहिए है। इस सब के विचाले पुलिस की कार्रवाई की है तो पुलिस की कार्रवाई दिखाई की जा रही है तो उस से सियासत की हो रही है, सारे सवाल होने लाजमी है। हालांकि इस डिबेट को शुरू करने वेले ये भी कहा जाना लाजमी है कि बहुता मीडिया इस सवालों के घेरे में है कि इस पर डिबेट की जाए कि ना की जाए। इतों तक कि मीडिया को टारगेट करके भी यह सवाल किए जा रहे हैं, कितने गया वो मीडिया जो रोज़ किसान संघर्ष की गल करता सी, अज इस मुद्दे पर क्यों नहीं बोलता पाया, असी उन्होंने जवाब देने लिए नहीं बैठे। पर जी खबर है जिनते डिबेट होनी चाहिए, जिनते चर्चा होनी चाहिए है, जिंदा तुम्हें सब कुछ पता लगना चाहिए, उस बारे असं चर्चा जरूर करते हैं तो जरूर सवाल करते हैं, तो अज भी सवाल करा। अब पूछा टिकरी से कथित गैंगरेप कि गैंग गुनेगार एक मुलजम जिहड़ा कि खुद लाइव हो के सब कुछ दस रहा है, वह गुनेगार है नहीं है सानू नहीं पता, वो जो कह रहा वह भी सुनना पवेगा। हरियाणा के गृह मंत्री अनिल विज की कह रहे वह भी सुनना पवेगा, तो किसान आगू गुरनाम सिंह चड़ूनी की कह रहे वह भी सुनना पवेगा। पहले सुन लिए, देखिए उसके पिता ने नहीं करवाई, उसका पिता करवाने पर राजी नहीं था। हमने उसको कहा कि मामला ऐसा है, कल शिफ्ट मोर्चे बात आएगी तू करवा, कई बार कहने के बावजूद उसने करवाई। हम तो कई दिन पहले से बोल रहे थे उसको, आप लोग भी तो करवा सकते हैं पुलिस को, नहीं हम नहीं करवा सकते, नहीं हम नहीं कर, जब लड़की का बाप आया हुआ है, पुलिस को इन्फॉर्मेशन तो नहीं दी भाई साहब, पुलिस को इन्फॉर्मेशन उसके बाप ने नहीं दी, उसके बाप ने तो पुलिस को बोल दिया कि मेरी तो कोरोना से मरी है। जिस दिन उसकी डेड बॉडी लानी थी ना, उस दिन उसके बाप ने बोल दिया कि मेरी तो कोरोना से मरी है। हम उस जब उसका बाप साथ में है, आपके परिवार का कोई आदमी है, तो मैं कैसे बोल दूं? सबसे पहले तो आपको बोलना पड़ेगा ना। जब उन्होंने एफआईआर करवाई है तब संयुक्त मोर्चा क्या स्टैंड है? हमने ही तो करवाई है, उसने क्या करवाई है? हमारे कहने से तो करवाई है, उसने कब करवाई है? वो तो करवा नहीं रहा था। हमने पूरी कार्रवाई की जाएगी और एक एक आदमी को गिरफ्तार किया जाएगा। बहुत जघन्य अपराध हुआ है, आंदोलन की आड़ में इस प्रकार के काम होना ये बहुत निंदनीय है। और वो भी ट्रेन में हुई थी, लड़की ने बताई थी, लेकिन रेप जैसी कोई घटना नहीं हुई। और जो आज चीज़ें फैलाई जा रही, हम इस बात के बिल्कुल पक्ष में हैं, जिसने जो भी गलत किया उसको उसकी सज़ा मिलनी चाहिए। और इसी वजह से हमने अनिल मलिक को संगठन से बाहर कर दिया था, और आज भी हम ये बोल रहे हैं जो दोषी है उसको सज़ा मिले। लेकिन रेप जैसी जो चीज़ें फैलाई जा रही किसान आंदोलन को कमज़ोर करने के लिए, वो बिल्कुल गलत हैं। और जिस दिन लड़की ने शिकायत की थी, उसी अगले दिन वो लड़की अनिल मलिक के साथ सिगरेट पी रही थी और उनके साथ घूम रही थी। हमने उसको समझाया था कि आप शिकायत भी कर रही हैं और इसी के साथ घूम रही, तब से वो लड़की को हमने कविता नाम की लड़की जिसका एफआईआर में भी नाम शामिल है उसके पास उसको छोड़ दिया था। वड्डा सवाल एक पूछा जाएगा इस डिबेट में, वड्डा सवाल असं यह पूछा टिकरी बार्डर से कथित गैंगरेप के बहाने की ने सियासत के निशाने। इस सवाल पर बहस करा कि बहुत संजीदगी वाला मुद्दा है। मेहमान साढ़े मौजूद आना, तुहाडा तारुफ करा रहा राजीव उतारा, स्वराज इंडिया नाल संबंध रखते हैं, हरियाणा स्वराज इंडिया के इंचार्ज है, तो जोगिंदर यादव का नाम है जिहड़ा बहुत वड्डे अखरां विच मीडिया ने लिखिया, तो जोगिंदर यादव ने अपनी सफाई भी दिती है, प्रेस कॉन्फ्रेंस की है, उस दे विच सफाई दिती है, तो पर उस सफाई दे विच सच किन्ना हैगा और अरजीत उतारा समझने की कोशिश करांगे। जय किसान अंदोलन नाल अरजीत उतारा जुड़े, अरजीत उतारा तुहाडा बहुत स्वागत है। डॉक्टर मेजर ए पी सनवारिया भारतीय जनता पार्टी के बुलारे आ, तो इन्हां दी पार्टी की सरकार हरियाणे च है, तो इस ट्रोल आर्मी है जी इस मुद्दे को बहुत चक रही है, तो भारतीय जनता पार्टी कह रही है कि किसान संघर्ष के विचाले यहोजी घटना होनी बहुत शर्मनाक है, तो इस मुद्दे पर इंसाफ मिलना चाहिए। डॉक्टर मेजर ए पी सुना रही है, थोड़ा बहुत स्वागत है सर। थैंक यू के पी। सुदेव सिंह रोपड़ कांग्रेस से बुला रहे हैं, तो रोपड़ साहब थोड़ा बहुत स्वागत है। अहबाब सिंह गरेवाल आम आदमी पार्टी के स्पोक्सपर्सन है, गरेवाल साहब थोड़ा बहुत स्वागत है। सब तो पहला सवाल डॉक्टर मेजर ए पी सुनवारिया तुम्हें करना चाहूँगा। डॉक्टर मेजर ए पी सुनवारिया सर, इस पूरे मामले दे विच तुहाडे कोले की फैक्ट्स हैगे आ? डॉक्टर सुनवारिया देखो केपी जी, मैं एक बड़ा मंदभागी और दुर्भागी जिहड़ा हादसा होया ने उत्थे मैं बहुत गहन तरीके दे इहदी पुरजोर निंदा करदा हां, और ये कहना है कि इहदे विच दूध दा दूध पानी दा पानी होना चाहिए,
मैं हुणे तुसी मैनू बाइट सुना रहे सी चंडूड़ी साहब दी, मैं समझदा कि उन्हां दी लैंग्वेज सी कि वो कह रहे सी कि मैं उन्हां दा पिता तक केस कराना नहीं चाहता सी, मैं असी केस करवाया। चंडूड़ी साहब जदों इसदा दा मदभागा किसी कुड़ी नाल हो जांदा है तो उहदे बाप तो उदा ही मर जांदा है। ये तुहाडी ड्यूटी सी, तुसी प्रधान, तुसी प्रधान हो किसान अंदोलन दे, तुसी करवाना चाहिदा सी। हुण मैं एक और भी बुलारे नूं सुन रहा सी कि वो जिहड़ी मर जिहड़ी कुड़ी मर गई, जो संघर्ष एक बड़ी लीडर सी, कार्यकर्ता सी, ह्यूमन राइट दे बड़ी लीडर सी, उहनू कहिंदे आ कि जिहड़ी हुण इस दुनिया विच नहीं रही, कोरोना दे नाल उहदा देहांत हो गया, वह कह रहे वो अनिल नाल घूम रही सी। तो इदां दे बयान जो आ रहे ने, जो रिस्पोंसिबल इन्हां दे नेता ने, वो मैं ये कहना, और योगेंद्र योगेंद्र यादव जी का मैं कहना चाहता कि उन्होंने पता सी ये सारे इंसीडेंट का, उन्होंने पता सी, उन्होंने पिता ने डॉक्टर अमित एक है उन्होंने द्वारा उन्होंने खबर की। बट डॉक्टर योगेंद्र यादव जो इतने बड़े नेता ने किसान आंदोलन के, जो हर वक्त टीवी पर आते रहे ने, उन्होंने पुलिस ने खबर नहीं किया। जे ये एक्शन लिया जाता तो शायद वो जिंदगी बच जाती। बट केपी जी मैं ये कहना चाहता कि इस दूर इस मंदभागे हादसे विच देखो लैसन मिलिया, किसान दे नेता कह रहे सी कि सानू कोरोना नहीं होंदा, पता नहीं किन्नी किन्नी जिंदगी जिहड़ी है ना कोरोना ने लील दित्ती इस किसान आंदोलन दे नाल। ये तो एक कुड़ी मिल गई तो उसने पता चल गया कि कोरोना सी। तो ये कोई भी आदमी, मैं तो हुण भी हाथ जोड़ के कहना सारे नेतावां नूं कि कोरोना दे दौर ते तुसी अपने अपने घर चले जाओ और बहुमुल्य जिंदगियां नूं खराब ना करो। लेकिन ये मैं आप मेरी सरकार तो कहना चाहता हाँ, के पी जी जनता नूं भी, इहनू कोई भी दोषी बचेगा नहीं, चाहे किन्ना ही बड़ा वो होए। और ये इन्हां दी आदत होगी किसान लीडर्स की, जिहड़ा ये गड़बड़ी करता है चाहे वह दिल्ली विच करता है, असीं उहदा टाइम टटा दिता जी, असीं उहदे नाल है नहीं। तो ये तरीका है इन्हां दा। ठीक है, मैं सुनवारिया साहब नूं सुन लिया, तो इस तों इलावा मैं बाकी सारे मेहमानां नूं ते सने सुनवारिया साहब नूं ये तकीद करना चाहुंदा कि पूरा मुद्दा बड़ा संजीदगी वाला, तो कृपा करके उही गल रखियो जड़ी गल दा तुहानूं पता, जे नहीं पता तो कृपा चुप कर जो। अजीत दरा साहब जोगिंदर यादव का नाम बहुत वड्डे पद्धर ते लिया जा रहा कि जोगिंदर यादव नूं सब कुछ पता सीगा, इस तों इलावा होर आगुआं नूं किन्हां नूं पता सीगा ये तुसीं दस सकते हो। अजीत दरा साहब, संयुक्त किसान मोर्चे ने FIR कराउण दे विच देरी कर दित्ती जां पिता वल्लों परमिशन ना मिलना, जिहड़ी गल तुसीं वार वार कह रहे हो कि पिता तों मंजूरी मिलनी चाहीदी सीगी, उस करके तुहाडे तों देरी होई, जां तुसीं इस पूरे मुद्दे नूं लुकाउंदे रहे आपदे पद्धर ते सॉर्ट आउट करना चाह रहे सी? अजीत दरा, केपी जी बहुत ही अफसोसजनक घटना है, इस कोई दोहरा ही नहीं, बहुत तो मंदभागी घटना है। पर मैं लगता है कि यह भी मंदभागी गल होगी जो असं फैक्ट्स ठीक तरीके नाल ना वेखांगे। हुण ही प्रेस कॉन्फ्रेंस हो रही थी जून, तो तुम भी वेखी होनी फेसबुक लाइव से भी जी, जी, जी। उसके पहले योगेंद्र यादव ने सारे फैक्ट्स दसे, और संयुक्त किसान मोर्चे की प्रेस कॉन्फ्रेंस से संयुक्त किसान मोर्चे के सारे नेता उसके, उस अभागी कुड़ी जिहड़ी बेटी सी उहदे पिता भी उस दे विच सी, उन्होंने भी गल दसी मेरे सामने, उन्हां दी जिहड़ी कंप्लेंट है वह भी खुली हुई है। फैक्ट्स ये ने, 24 तारीख तक किसान नेतावां नूं नहीं पता सी, घट्टो घट संयुक्त किसान मोर्चे के सदस्यों नूं नहीं पता सी, जे किसी नूं पता होवे उत्थों दी डिटेल मेरे कोल तां नहीं कि उस तों पहला किसी होर नूं भी पता नहीं सीगा, आई डोंट नो दैट। बट जिहड़ी गल आई आंदी है पहली बार 24 तारीख दी, 24 तारीख नूं उहदे पिता दसदे ने आपदी कंप्लेंट दे विच भी कि वह अविक शाह जी मैसेज करते हैं, पूछते हैं कि मेरी बेटी उत्थे है, वह बीमार है, उन्हों की तबीयत खराब है उसकी, तो कुछ हो सकता है। फिर डॉक्टर अमित जी ने वह योगेंद्र जी भी दसते हैं, क्योंकि उदो अविक शाह की गल नहीं हो पा रही, फिर कोशिश करते हैं कि उत्थे किसी कोई इलाज की गल हो, उस दिन अगले दिन सवेरे ही उन्होंने नवकिरण नट, उन्होंने ना लिखे कंप्लेंट के नवकिरण नट जी एक्टिविस्ट है आईसा की, उन्होंने लैके होस्पिटल जाती है, होस्पिटल पहले रोहतक PGI ले जाती है, उत्थे उस कोरोना पीड़ित होने तो बाद इस हालत हरियाणा सरकार के तहत होस्पिटल है, उत्थे उहदा एडमिशन नहीं हो पाता, फिर वो वापस रोहतक लैके आती है, रोहतक एक होस्पिटल च एडमिट करवा देंदी है, नवकिरण जी उस तो आइसोलेशन च जाना पैंदा है क्योंकि कोरोना पेशेंट दे नाल सीगी उह, हुण उत्थे उहदा इलाज चलता है। उस स्टेज तक सिर्फ इन्नी गल आती है कि भी यह सिर्फ कोरोना की गल नहीं, कुछ होर भी गल लगती है। फिर उहदे पिता ही लिखते ने कि एक स्टेज से आके मैनू बेटी दसदी है जिवें मैनू लगता है कुछ गड़बड़ है, जिवें जिवें उहदी हालत खराब होंदी है, वेंटीलेटर की कोशिश हुई, योगेंद्र यादव ने उत्थे SDM नाल गल की, डॉक्टर नाल गल की कि किते वेंटीलेटर की व्यवस्था कर दिओ, वेंटीलेटर नहीं मिल पाता उहनू, सारी कोशिशों तो बाद डॉक्टर कहिंदे ने नहीं, स्थिति खराब नहीं, तुसीं पैनिक ना हो। अल्टीमेटली
ਉਹਦੇ ਪਿਤਾ ਨੂੰ ਕਿਹਾ ਜੀ ਤੁਸੀਂ ਆ ਜਾਓ, ਉਹਦੇ ਪਿਤਾ ਆ ਜਾਂਦੇ ਨੇ। ਹੁਣ ਕਹਿੰਦੇ ਨੇ 30 ਤਰੀਕ ਨੂੰ ਕੁੜੀ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ 1 ਤਰੀਕ ਨੂੰ ਯੋਗਿੰਦਰ ਨੂੰ ਯੋਗਿਤਾ ਤੇ ਉਹਦੇ ਪਿਤਾ ਦੋਵੇਂ ਮਿਲਦੇ ਨੇ ਤੇ ਉਹਦੀ ਜਿਹੜੀ ਯੋਗਿਤਾ ਹੈ ਉਹ ਦੱਸਦੀ ਹੈ ਕਿ ਜੀ ਸਾਰੀ ਘਟਨਾ ਦੇ ਵਿੱਚ ਇਹ ਸੀ ਕਿ ਇਹਨਾਂ ਨੇ ਟ੍ਰੇਨ ਦੇ ਵਿੱਚ ਆਉਂਦੇ ਟਾਈਮ ਕੁੜੀ ਨਾਲ ਕੋਈ ਛੇੜਛਾੜ ਕੀਤੀ ਸੀ, ਇਹ ਗੱਲ ਸਾਹਮਣੇ ਆਈ ਸੀ। ਤੇ ਪਿਤਾ ਉਹ ਦੱਸਦੇ ਨੇ ਕਿ ਮੈਨੂੰ ਲੱਗਦਾ ਜੀ ਇਹਦੇ ਵਿੱਚ ਹੈ ਨਾ ਇਸ ਤੋਂ ਵੱਧ ਗੱਲ ਸੀ। ਕੁੜੀ ਇਹ ਕਹਿੰਦੀ ਸੀ ਕਿ ਜੀ ਮੇਰੇ ਤੋਂ ਕੁਝ ਗਲਤ ਹੋਇਆ, ਜਿਹੜਾ ਉਹਨਾਂ ਨੇ ਕੰਪਲੇਂਟ 'ਚ ਵੀ ਲਿਖਿਆ। ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਹਦੇ ਬਾਰੇ ਐਫ ਆਈ ਆਰ ਦਰਜ ਕਰਵਾਓ, ਇਹ ਸਾਰਾ ਤੁਹਾਡੇ ਨਾਲ ਅਸੀਂ ਹੈਗੇ ਹਾਂ, ਪੂਰਾ ਸੰਯੁਕਤ ਮੋਰਚਾ ਤੁਹਾਡੇ ਨਾਲ ਹੈ, ਤੁਸੀਂ ਐਕਸ਼ਨ ਲਓ। ਇਹ ਸਾਰੀ ਗੱਲ ਉਹਨਾਂ ਤੇ ਹੁੰਦੀ ਹੈ। ਕੇਪੀ ਜੀ ਬਸ ਮੈਂ ਗੱਲ ਨੂੰ ਕੁਝ ਕਰਦੇ ਹਾਂ, ਤੁਸੀਂ ਜੀ ਕੋਰਟ ਤੇ ਜਾ ਕੇ ਵੇਖੋਗੇ ਤੇ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਆਰੋਪੀ ਸੀ ਉਹਨਾਂ ਦੇ ਨਜ਼ਦੀਕ ਦੇ ਬੰਦੇ ਹੋਣੇ, ਉਹ ਇਹ ਚਰਚਾ ਵੀ ਚਲਾ ਦਿੰਦੇ ਨੇ ਕਿ ਦੇਖੋ ਜੀ ਇਹ ਕਿਸਾਨ ਲੀਡਰ ਜਿਹੜੇ ਕੁਛ ਨੇ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਬੰਦਿਆਂ ਨੂੰ ਫਸਾਉਣਾ ਚਾਹੁੰਦੇ ਨੇ, ਉਹ ਯੋਗਿੰਦਰ ਯਾਦਵ ਤੇ ਦਰਸ਼ਨ ਤੁਸੀਂ ਇਹਨਾਂ ਦੇ ਖਿਲਾਫ ਬੜੇ ਆਰੋਪ ਲਗਾਉਣੇ ਸ਼ੁਰੂ ਕਰ ਦਿੰਦੇ ਨੇ ਜਦੋਂ ਕਿ ਉਹ ਕਹਿ ਰਹੇ ਨੇ ਕਿ ਜਾਂਚ ਤਾਂ ਹੋਣੀ ਚਾਹੀਦੀ ਹੈ। 3 ਤਰੀਕ ਨੂੰ ਟੀਕਰੀ ਵਾਰਡ ਦੀ ਮੀਟਿੰਗ ਹੁੰਦੀ ਹੈ, ਉੱਥੇ ਗੱਲਾਂ ਨਿਕਲ ਕੇ ਆਉਂਦੀਆਂ ਨੇ ਤੇ ਪਹਿਲਾਂ ਇਹ ਹੁੰਦਾ ਹੈ ਚਲੋ ਬਾਕੀ ਪਤਾ ਲੱਗ ਜਾਣਗੇ ਫੈਕਟਸ, ਪਰ ਹਾਲੇ ਤੱਕ ਜਿਹੜੇ ਆਏ ਨੇ ਜਿਹੜੀ ਕਿਸਾਨ ਸੋਸ਼ਲ ਆਰਮੀ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਵੇ, ਉਹਨਾਂ ਦੇ ਟੈਂਟ ਉਠਾਇਆ ਜਾਵੇ, ਉਹ ਸਭ ਹੋ ਜਾਂਦਾ। ਫਿਰ ਉਹਦੇ ਫਿਰ ਵੀ ਜਿਹੜੇ ਨੇ ਉਹ ਆਪਦੇ ਫੈਕਟਸ ਵੀ ਇਕੱਠੇ ਕਰਦੇ ਨੇ, ਉਹਨਾਂ ਨੇ ਲਿਖਿਆ ਮੈਂ ਫੈਕਟਸ ਇਕੱਠੇ ਕੀਤੇ, ਮੈਂ ਸਾਰੇ ਜਿਹੜੇ ਇਸ ਦੌਰਾਨ ਕੁੜੀ ਦੇ ਸੰਪਰਕ 'ਚ ਸਾਰਿਆਂ ਨੂੰ ਮਿਲਿਆ, ਸਾਰਿਆਂ ਨੂੰ ਗੱਲ ਕੀਤੀ। ਉਸ ਤੋਂ ਬਾਅਦ ਸੰਯੁਕਤ ਮੋਰਚਾ ਮੀਟਿੰਗ ਕਰ ਰਿਹਾ 7 ਤਰੀਕ ਨੂੰ। ਗੁਰਨਾਮ ਸਿੰਘ ਚੜੂਨੀ ਵੀ ਜਿਹੜੇ ਦੱਸ ਰਹੇ ਨੇ ਤੁਸੀਂ ਸੁਣਿਆ ਹੋਣਾ, ਗੁਰਨਾਮ ਸਿੰਘ ਚੜੂਨੀ ਵੀਡੀਓ 'ਚ ਇਹ ਵੀ ਕਹਿੰਦੇ ਨੇ 7 ਤਰੀਕ ਨੂੰ ਸਾਡੀ ਮੀਟਿੰਗ ਹੋਈ, ਅਸੀਂ ਫੈਸਲਾ ਕਰ ਲਿਆ ਕਿ ਉਹਦੇ ਪਿਤਾ ਐਫ ਆਈ ਆਰ ਕਰਵਾ ਦੇਣ ਤਾਂ ਚੰਗੀ ਗੱਲ ਹੈ, ਨਹੀਂ ਅਸੀਂ ਐਕਸ਼ਨ ਲਵਾਂਗੇ। ਪਰ ਕਿਉਂਕਿ ਪਿਤਾ ਹੁਣ ਆ ਚੁੱਕੇ ਸੀ, ਐਫ ਆਈ ਆਰ ਕਰਵਾਉਣਾ ਉਹਨਾਂ 'ਚ ਬਣਦਾ ਸੀ। ਕੇਪੀ ਜੀ ਬਸ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਪੁਲਿਸ ਨੇ ਜਿਹੜੀ ਪੁਲਿਸ ਕੰਪਲੇਂਟ ਕੀਤੀ ਉਹਦੇ ਪਿਤਾ ਨੇ, ਉਹਦੇ ਵਿੱਚ ਇੱਕ ਪੈਰਾ ਹੈਗਾ 15 ਨੰਬਰ ਪੈਰਾ, ਉਹਦੇ ਵਿੱਚ ਜਿਹੜੀ ਸੀ ਉਹ 30 ਅਪ੍ਰੈਲ ਨੂੰ ਉੱਥੇ ਆ ਗਈ ਸੀ, ਠੀਕ ਹੈ। ਤੇ ਉਹਨਾਂ ਨੇ ਇਹ ਲਿਖਵਾ ਲਿਆ ਸੀ ਉਹ ਤੋਂ ਦਵਾ ਪਾ ਕੇ ਕਿ ਤੁਸੀਂ ਲਿਖੋ, ਨਹੀਂ ਤਾਂ ਤੁਹਾਨੂੰ ਬੋਡੀ ਨਹੀਂ ਮਿਲੇਗੀ, ਤੁਸੀਂ ਲਿਖੋ ਕੋਰੋਨਾ ਕਰਕੇ ਡੈਥ ਹੋਈ ਹੈ ਤਾਂ ਹੀ ਬੋਡੀ ਮਿਲੇਗੀ, ਇਹ ਉਹ ਲਿਖ ਰਹੇ ਨੇ ਤੇ ਆਰੋਪ ਲਾ ਰਹੇ ਨੇ ਉਹਦੇ ਪਿਤਾ। ਹੁਣ ਤੁਸੀਂ ਵੇਖੋ ਪਿਤਾ ਜਿਹਨੇ ਇੱਕੋ ਹੀ ਬੇਟੀ ਇੰਨੀ ਦੂਰ ਆ ਕੇ ਇਸ ਆਪਦਾ ਦਾ ਸ਼ਿਕਾਰ ਬਣੀ, ਇਸ ਤਰ੍ਹਾਂ ਦੀ ਘਟਨਾਕ੍ਰਮ ਉਹਦੇ ਨਾਲ ਵਾਪਰਿਆ ਤੇ ਉਹਨੂੰ ਪੁਲਿਸ ਇਹ ਕਹਿ ਰਹੀ ਉਹ ਕੰਪਲੇਂਟ ਦੇ ਵਿੱਚ ਲਿਖ ਰਿਹਾ। ਫਿਰ ਤੁਸੀਂ ਅਗਲੀ ਗੱਲ ਵੇਖੋ, ਇਹ ਖਬਰ ਇਸ ਤੋਂ ਪਹਿਲਾਂ ਕਿਸੇ ਟੀਵੀ ਚੈਨਲ ਦੇ ਵਿੱਚ ਆ ਗਈ ਸੀ, ਮਨਦੀਪ ਨਥਵਾਨ ਨੂੰ ਉਹਨਾਂ ਨੇ ਇੰਟਰਵਿਊ ਕੀਤਾ ਸੀ, ਮਨਦੀਪ ਨਥਵਾਨ ਨੇ ਕਿਹਾ ਕਿ ਅਸੀਂ ਵੈਰੀਫਾਈ ਕਰ ਰਹੇ ਹਾਂ, ਜੇ ਕੋਈ ਗੱਲ ਨਿਕਲੀ ਅਸੀਂ ਬਿਲਕੁਲ ਇਹ ਕਰਾਂਗੇ, ਸਾਨੂੰ ਵੀ ਸੁਣਨ 'ਚ ਗੱਲ ਆਈ ਹੈ। ਹੁਣ ਜਦੋਂ ਇਹ ਖਬਰ ਆ ਗਈ ਕਿ ਹਰਿਆਣਾ ਪੁਲਿਸ ਨੂੰ ਪਤਾ ਸੀ, ਹਰਿਆਣਾ ਪੁਲਿਸ, ਹਰਿਆਣਾ ਹੋਮ ਮਿਨਿਸਟਰ, ਐਵਰੀਵਨ ਵਾਸ ਅਵੇਅਰ ਕਿ ਉਹਨਾਂ ਨੇ ਸੂਟ ਤੋਂ ਕੋਈ ਐਕਸ਼ਨ ਲਿਆ। ਹੁਣ ਇਹ ਕਹਿਣਾ ਬਹੁਤ ਆਸਾਨ ਹੈ ਕਿ ਕਿਸਾਨ ਜਥੇਬੰਦੀਆਂ ਸਾਰੇ ਸਮਝ ਬਣਾ ਕੇ ਸਾਰੇ ਇਕੱਠੇ ਸਮੂਹਿਕਤਾ ਨਾਲ ਫੈਸਲਾ ਕਰ ਰਹੇ ਸੀ, ਉਹ ਤਾਂ ਉਹ ਨਹੀਂ ਕਰਨਾ ਚਾਹੀਦਾ ਸੀ ਤੇ ਬਾਪ ਤੋਂ ਪਹਿਲਾਂ ਅੱਗੇ ਜਾ ਕੇ ਕਰ ਦੇਣਾ ਚਾਹੀਦਾ ਸੀ, ਇਹ ਕਹਿਣਾ ਆਸਾਨ ਹੈ। ਪਰ ਸਰਕਾਰ ਨੂੰ ਜਦੋਂ ਪਤਾ ਸੀ ਕਿ ਸਰਕਾਰ ਨੇ ਕੀ ਕੀਤਾ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਿਸੇ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਸੰਗੀਨ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਗੰਭੀਰ ਐਕਸ਼ਨ ਲੈਣਾ ਚਾਹੀਦਾ ਹੈ ਤੇ ਨਾਲ ਇਹਦੇ 'ਚ ਉਹ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਕਿ ਹਾਏ ਤੁਸੀਂ ਪਰਸੋਂ ਕਿਉਂ ਦੱਸਿਆ ਸੀ, ਵੀ ਪਰਸੋਂ ਜੋ ਫੈਕਟਸ ਦਿੰਦੇ ਨਹੀਂ ਸੀ ਤੇ ਕਿਵੇਂ ਦੱਸਦੇ, ਜਿੱਥੋਂ ਤੱਕ ਪੁਲਿਸ ਦੀ ਜਾਣਕਾਰੀ ਦੀ ਗੱਲ ਹੈ। ਚਲੋ ਠੀਕ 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 ਕਰ ਜੀ, ਗੁਜ਼ਾਰਾ ਮੈਂ ਵਾਪਸ ਆਉਂਗਾ ਸਰ, ਵਾਪਸ ਆਉਂਗਾ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਬਾਕੀ ਤਰ੍ਹਾਂ ਦਾ ਰਿਐਕਸ਼ਨ ਵੀ ਲਵਾਂਗੇ। ਇਸ ਪੂਰੇ ਮਾਮਲੇ ਦਾ ਸੱਚ ਹੈ ਕੀ ਹੈ, ਸੱਚ, ਸਾਜਿਸ਼ ਅਤੇ ਸਿਆਸਤ, ਇਹ ਸਭ ਨਾਲ ਨਾਲ ਚੱਲਦਾ ਪਿਆ। ਅਤੇ ਪੂਰੀ ਖਬਰ ਕੀ ਹੈ, ਕਿਸ ਨੂੰ ਕੀ ਪਤਾ ਹੈਗਾ, ਉਹ ਪੀੜਤ ਦਾ ਪਿਤਾ ਕੀ ਕਹਿ ਰਿਹਾ ਹੈਗਾ, ਪੀੜਤ ਦੇ ਪਿਤਾ ਨੂੰ ਕਿੰਨੇ ਸੁਣਿਆ ਹੈਗਾ, ਪੀੜਤ ਦੇ ਪਿਤਾ ਦਾ ਮੈਂ ਇੱਥੇ ਨਾਮ ਨਹੀਂ ਲੈਣਾ ਚਾਹੁੰਦਾ, ਹਾਲਾਂਕਿ ਉਹ ਪ੍ਰੈਸ ਕਾਨਫਰੰਸ ਵਿੱਚ ਬੈਠੇ ਸੀਗੇ, ਉਹਨਾਂ ਨੇ ਸਾਰੀ ਗੱਲ ਦੱਸੀ ਹੈਗੀ ਹੈ। ਬ੍ਰੇਕ ਤੋਂ ਵਾਪਸ ਆ ਰਹੇ, ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਅਤੇ ਵੱਡਾ ਸਵਾਲ ਇੱਕੋ ਪੁੱਛ ਰਿਹਾ ਸੀ, ਟਿਕਰੀ ਬਾਰਡਰ 'ਤੇ ਕਥਿਤ ਗੈਂਗਰੇਪ ਦੇ ਬਹਾਨੇ ਕੀ ਨੇ ਸਿਆਸਤ ਦੇ ਨਿਸ਼ਾਨੇ? ਸੁਦੇਸ਼ ਰੋਪੜ, ਤੁਹਾਡੀ ਪਾਰਟੀ ਦਾ ਟੇਕ ਕੀ ਹੈ ਇਸ ਪੂਰੇ ਮੁੱਦੇ 'ਤੇ? ਦੇਖੋ ਕੇਪੀ ਜੀ, ਇਹ ਇੱਕ ਬਹੁਤ ਹੀ ਗੰਭੀਰ ਜਿਹਾ ਮਾਮਲਾ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਸ ਬੇਟੀ ਨੂੰ ਸਲੂਟ ਕਰਦਾ ਵੀ ਜਿਹੜੀ ਇੰਨੇ ਦੂਰੋਂ ਆ ਕੇ ਇਸ ਸੰਘਰਸ਼ ਦੇ ਵਿੱਚ ਆ ਕੇ ਉਹਨੇ ਪਾਰਟਿਸਪੇਟ ਕੀਤਾ ਅਤੇ ਉਹ ਆਪਣੀ ਜਾਨ ਤੋਂ ਵਿਚਾਰੀ ਹੱਥੋਂ ਬੈਠੀ। ਹੁਣ ਉਹਦੇ ਵਿੱਚ ਜੋ ਅੱਜ ਗੱਲ ਚੱਲ ਰਹੀ ਹੈ ਵੀ ਜੋ ਉਹਦੇ ਫਾਦਰ ਸਾਹਿਬ ਨੇ ਕਿਹਾ, ਦੇਖੋ ਫਾਦਰ ਕੋਈ ਵੀ ਕਿਸੇ ਦਾ ਝੂਠ ਨਹੀਂ ਬੋਲਦਾ ਹੁੰਦਾ, ਮੇਰੇ ਖਿਆਲ ਦੇ ਵਿੱਚ ਸਾਨੂੰ ਉਹਨਾਂ ਦੇ ਫਾਦਰ ਦੀ ਜਿਹੜੀ ਵੀ ਗੱਲ ਹੈ ਉਹਦੇ ਉੱਤੇ ਜਾਣਾ ਚਾਹੀਦਾ, ਔਰ ਉਹਦੇ ਉੱਤੇ ਸਾਨੂੰ ਜਿਹੜਾ ਹੈਗਾ ਸਾਰਾ ਕੁਛ ਸੋਚ ਉਹਦੇ ਮੁਤਾਬਕ ਹੀ ਸਾਨੂੰ ਸੋਚਣਾ ਚਾਹੀਦਾ। ਦੂਜੀ ਗੱਲ, ਇੱਕ ਗੱਲ ਜਿਹੜੀ ਮੈਨੂੰ ਜਿਹੜੀ ਇੱਕ ਗੱਲ ਬੜੀ ਹੋਰ ਹੀ ਕਿਸਮ ਦੀ ਲੱਗਦੀ ਹੈ ਵੀ ਦੇਖੋ ਇਹ ਇੱਕ ਘਟਨਾ ਹੋਈ ਆ, ਬਹੁਤ ਮੰਦਭਾਗੀ ਹੈ, ਸਾਰੇ ਨੂੰ ਨਿੰਦਿਆ ਕਰਦੇ ਆ, ਪਰ
ਇਹਦੇ ਬਹਾਨੇ ਹੁਣ ਸਾਰੀ ਅਸੀਂ ਐਜੀਟੇਸ਼ਨ ਨੂੰ ਬਦਨਾਮ ਕਰੀਏ, ਮੇਰੇ ਖਿਆਲ ਦੇ ਵਿੱਚ ਇਹ ਵੀ ਕੋਈ ਬਹੁਤੀ ਸਕਾਰਾਤਮਕ ਗੱਲ ਨਹੀਂ ਹੈਗੀ ਹੈ। ਹੁਣ ਅੱਜ ਮੈਂ ਕਿਸੇ ਟੀਵੀ ਚੈਨਲ ਤੇ ਦੇਖ ਰਿਹਾ ਸੀ, ਕਹਿੰਦਾ ਜੀ ਹੁਣ ਤਾਂ ਉਹਨਾਂ ਦੇ ਤੰਬੂ ਖਾੜ ਦੇਣੇ ਚਾਹੀਦੇ ਆ, ਉਹ ਤਾਂ ਇਹ ਕਰ ਦੇਣਾ ਚਾਹੀਦਾ ਪੁਲਿਸ ਨੂੰ। ਇਹ ਗੱਲਾਂ ਜਿਹੜੀਆਂ ਠੀਕ ਨਹੀਂ, ਔਰ ਮੇਰੇ ਖਿਆਲ ਦੇ ਵਿੱਚ ਇਹਦੀ ਪੂਰੀ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਹੈ ਉਹਨੂੰ ਜਿਹੜੀ ਹੈਗੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਇਹਦੇ ਬਹਾਨੇ ਸਾਰੀ ਐਜੀਟੇਸ਼ਨ ਨੂੰ ਅਸੀਂ ਖੈਰ ਬਦਨਾਮ ਕਰੀਏ, ਸਾਰੀ ਲੀਡਰਸ਼ਿਪ ਨੂੰ ਬਦਨਾਮ ਕਰੀਏ, ਇਹ ਗੱਲ ਮੰਦਭਾਗੀ ਹੁੰਦੀ ਆ। ਏਦਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਬਿਲਕੁਲ ਗੱਲ ਠੀਕ ਹੈ, ਜਦੋਂ ਕਿਸੇ ਨੇ ਡਿਸੀਜਨ ਲੈਣਾ ਹੁੰਦਾ ਸੰਯੁਕਤ ਤੌਰ ਤੇ ਲੈਣਾ ਹੁੰਦਾ, ਔਰ ਸੰਯੁਕਤ ਮੋਰਚੇ ਨੇ ਮੇਰੇ ਖਿਆਲ ਦੇ ਵਿੱਚ ਜਦੋਂ ਵੀ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਉਹਨਾਂ ਦੇ ਟੈਂਟ ਵੀ ਚੁਕਾਤੇ ਸੀ, ਉਹਨਾਂ ਨੂੰ ਉੱਥੋਂ ਬਾਹਰ ਵੀ ਕੱਢਤਾ ਸੀ, ਤੇ ਆਪਣੇ ਲੈਵਲ ਤੇ ਉਹਨਾਂ ਨੇ ਮੇਰੇ ਖਿਆਲ ਚ ਇਹਨੂੰ ਬੜੀ ਗੰਭੀਰਤਾ ਨਾਲ ਲਿਆ, ਔਰ ਲੈਣਾ ਵੀ ਚਾਹੀਦਾ। ਇੱਕ ਤੇ ਉਹਨਾਂ ਤੋਂ ਵੀ ਜੋ ਕੋਈ ਉਹਨੂੰ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ, ਕਿਉਂਕਿ ਇੱਕ ਬਹੁਤ ਗੰਭੀਰ ਤੇ ਇੱਕ ਬੜਾ ਸੈਂਸਿਟਿਵ ਮੁੱਦਾ ਹੈ। ਠੀਕ ਠੀਕ ਹੈ ਅਭਾਵ ਸਿੰਘ ਗਰੇਵਾਲ ਸਰ, ਤੁਹਾਡੀ ਪਾਰਟੀ ਦਾ ਕੋਈ ਇਹਨਾਂ ਵਿੱਚੋਂ ਜਿਹੜੇ 6 ਮੁਲਜ਼ਮ ਇਹਨਾਂ ਨੇ ਦੱਸੇ ਆ ਪੁਲਿਸ ਨੇ, ਉਹਨਾਂ ਵਿੱਚੋਂ ਤੁਹਾਡੀ ਪਾਰਟੀ ਨਾਲ ਕਿਸੇ ਦਾ ਕੋਈ ਸੰਬੰਧ ਰਿਹਾ? ਕਿਉਂਕਿ ਕੁਝ ਜਗ੍ਹਾ ਤੇ ਲਿਖਿਆ ਜਾ ਰਿਹਾ। ਕੇਵੀ ਜੀ, ਪਹਿਲੀ ਗੱਲ ਤਾਂ ਗੱਲ ਬੜੀ ਮਾੜੀ ਹੋਈ, ਮੰਦਭਾਗੀ ਹੈ। ਸਾਡੀ ਪਾਰਟੀ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਅਹੁਦੇਦਾਰ, ਕੋਈ ਵੀ ਆਫਿਸ ਬੇਅਰ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੋ ਇਹ ਕਲੇਮ ਕਰ ਰਹੇ ਨੇ। ਮੈਨੂੰ ਨਹੀਂ ਸਮਝ ਆ ਰਿਹਾ ਕਿਸ ਆਧਾਰ ਤੇ ਕਰ ਰਹੇ ਨੇ, ਜਿਸ ਆਧਾਰ ਤੇ ਗੱਲਾਂ ਬਣਾਈਆਂ ਜਾ ਰਹੀਆਂ ਉਸੇ ਆਧਾਰ ਤੇ ਇਹਦਾ ਰਾਜਨੀਤੀਕਰਨ ਕੀਤਾ ਜਾ ਰਿਹਾ। ਸੱਚ ਤਾਂ ਇਹ ਹੈ ਕਿ ਜਿਹੜੇ ਲੈਪਸਿਸ ਹੋਏ ਆ, ਜਿਹੜੀ ਇਨਵੈਸਟੀਗੇਸ਼ਨ ਲੈਪਸਿਸ ਹੋਏ ਆ, ਉਹਨਾਂ ਤੇ ਵੀ ਤਵੱਜੋ ਦੇਈ ਜਾਣੀ ਚਾਹੀਦੀ ਹੈ। ਜਿਹੜੇ ਬੰਦੇ ਇਸ ਇਨਵੈਸਟੀਗੇਸ਼ਨ ਲੈਪਸ ਦੇ ਰਿਸਪੋਂਸੀਬਲ ਨੇ ਉਹਨਾਂ ਤੇ ਵੀ ਤਵੱਜੋ ਦਿੱਤੀ ਜਾਣੀ ਚਾਹੀਦੀ ਹੈ, ਤੇ ਜਿਹੜੇ ਵੀ ਦੋਸ਼ੀ ਨੇ, ਜਿੱਥੋਂ ਦੇ ਵੀ ਨੇ, ਜਿਹੜੇ ਵੀ ਨੇ, ਜੇ ਇਹ ਗਲਤ ਕੰਮ ਹੋਇਆ, ਜਦੋਂ ਫੈਕਟਸ ਮੂਹਰੇ ਆਉਂਦੇ ਆ ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲੇ। ਸਾਡੀ ਪਾਰਟੀ ਦਾ ਇਹ ਸਟੈਂਡ ਹੈ ਤੇ ਸਾਡੇ ਕਿਤੇ ਵੀ ਕੋਈ ਵੀ ਕਿਸੇ ਕਿਸਮ ਦੀ ਆਮ ਆਦਮੀ ਪਾਰਟੀ ਦੀ ਕਿਸੇ ਤਰੀਕੇ ਦੀ ਕਿਸੇ ਵੀ ਆਫਿਸ ਬੇਅਰ ਦੀ ਕਿਸੇ ਅਹੁਦੇਦਾਰ ਦੀ ਕੋਈ ਇਨਵੋਲਵਮੈਂਟ ਨਹੀਂ ਹੈ। ਹਾਂ, ਜਿਹੜੇ ਕਲੇਮ ਕਰ ਰਹੇ ਨੇ ਉਹ ਸਿਆਸੀਕਰਨ ਕਰਨ ਨੂੰ ਕਰ ਰਹੇ ਨੇ, ਉਹਦੇ ਬਾਰੇ ਮੈਂ ਕੁਛ ਵੱਧ ਟਿੱਪਣੀ ਕਰ ਨਹੀਂ ਸਕਦਾ। ਠੀਕ ਹੈ ਸੁਨਾਰੇਵ ਸਾਹਿਬ, ਬਾਕੀ ਸਾਰੀਆਂ ਧਿਰਾਂ ਸਾਰੇ ਇਸ ਮੁੱਦੇ ਤੇ ਬਹੁਤ ਸੋਚ ਸਮਝ ਕੇ ਸਟੈਪ ਕਰਦੀਆਂ ਪਈਆਂ, ਬਹੁਤ ਸੋਚ ਸਮਝ ਕੇ ਬੋਲਦੀਆਂ ਪਈਆਂ। ਸੁਨਾਰੇਵ ਸਾਹਿਬ, ਤੁਸੀਂ ਇਸ ਮੁੱਦੇ ਤੇ ਬੜਾ ਬੇਵਾਕੀ ਨਾਲ ਬੋਲਦੇ ਹੋ, ਕਿਉਂਕਿ ਤੁਹਾਨੂੰ ਪਤਾ ਇਸ ਮੁੱਦੇ ਦੇ ਵਿਚਾਲੇ ਬੀਜੇਪੀ ਨੂੰ ਇੱਕ ਐਜ ਮਿਲਦਾ, ਜਿਵੇਂ ਤੁਸੀਂ ਕਰੋਨਾ ਵਾਲਾ ਐਜ ਲੈ ਲਿਆ ਇਸ ਤੋਂ ਪਹਿਲਾਂ। ਸੁਨਾਰੇਵ ਸਾਹਿਬ, ਮੇਰਾ ਸਵਾਲ ਇਹ ਸਰ ਕਿ ਪਿਤਾ ਨੇ ਐਫ ਆਈ ਆਰ ਦੇ ਵਿੱਚ ਕਿੰਨੇ ਮੁਲਜ਼ਮ ਦੱਸੇ ਸੀ ਤੇ ਪੁਲਿਸ ਨੇ ਕਿੰਨੇ ਦਰਜ ਕੀਤੇ, ਇਸ ਬਾਰੇ ਜਾਣਕਾਰੀ ਹੈ ਸੁਨਾਰੇਵ ਸਾਹਿਬ? ਨਹੀਂ ਨਹੀਂ ਬਿਲਕੁਲ, ਮੈਂ ਦੇਖੀਏ, ਮੈਂ ਮੁੱਦਾ ਨਹੀਂ, ਕੋਈ ਫਾਇਦਾ ਉਠਾਉਣ ਦੀ ਕੋਈ ਗੱਲ ਨਹੀਂ ਹੈ। ਮੈਂ ਪਹਿਲੇ ਕਿਹਾ ਸੀ ਬੜੀ ਮੰਦਭਾਗੀ ਗੱਲ ਹੈ, ਬਟ ਮੇਰੀ ਤਾਂ ਇਹ ਐਡਵਾਈਸ ਸੀ ਕਿ ਜਿਹੜੇ ਕਿਸਾਨ ਨੇਤਾ ਕਹਿ ਰਹੇ ਸੀ ਕਿ ਸਾਨੂੰ ਕੋਰੋਨਾ ਨਹੀਂ ਹੋਣਾ, ਤਾਂ ਇਹ ਕੁੜੀ ਨੇ ਆਪਣੀ ਬਲੀ ਦੇ ਕੇ ਕਹਿਤਾ ਕਿ ਦੇਖੋ, ਇੱਕ ਇਨਸਾਨ ਤਾਂ ਇਨਸਾਨ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਮੈਂ ਹੂੰ, ਕੋਈ ਵੀ ਹੋ, ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ। ਔਰ ਮੈਂ ਪ੍ਰਾਰਥਨਾ ਕੀ ਆਪਕੇ ਚੈਨਲ ਦੇ ਰਾਹੀਂ ਕਿ ਹੁਣ ਜਿੱਦਾਂ ਸੁਨਾਮੀ ਤਰ੍ਹਾਂ ਕੋਰੋਨਾ ਫੈਲ ਗਿਆ ਹੈ, ਉਹ ਆਪਣੇ ਆਪਣੇ ਘਰ ਜਾਏ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕੇਪੀ ਜੀ, ਦੇਖੇ ਜਿਹਦੇ ਕਹਿ ਰਹੇ ਉਸ ਕੁੜੀ ਨੂੰ ਬੁਖਾਰ ਹੋਇਆ ਸੀ 21 ਅਪ੍ਰੈਲ ਨੂੰ। ਸਰ ਮੈਂ ਸਵਾਲ ਕੁਛ ਹੋਰ ਕੀਤਾ ਸੁਨਾਰੇ ਸਾਹਿਬ, ਸਰ ਤੁਸੀਂ ਅੱਜ ਗੱਲ ਰੱਖ ਲਿਓ ਨਾ ਸਰ। ਸੁਨਾਰੇ ਸਾਹਿਬ, ਮੈਂ ਬਿਲਕੁਲ ਨਹੀਂ ਰੋਕ ਰਿਹਾ ਸਰ, ਬਹੁਤ ਸੰਜੀਦਗੀ ਵਾਲਾ ਮੁੱਦਾ ਸਰ, ਚਰਚਾ ਗੰਭੀਰ ਬਣਦੀ ਹੈ। ਸੁਨਾਰੇ ਸਾਹਿਬ, ਮੈਂ ਤਾਂ ਇਹ ਪੁੱਛਿਆ ਸਰ, ਪੀੜਤ ਦੇ ਪਿਤਾ ਨੇ ਕਿੰਨੇ ਜਣੇ ਦਾ ਨਾਮ ਉਸ ਐਫ ਆਈ ਆਰ ਦੇ ਵਿੱਚ ਦਰਜ ਕਰਾਇਆ ਤੇ ਪੁਲਿਸ ਨੇ ਕਿੰਨੇ ਦਾ ਨਾਮ ਦਰਜ ਕੀਤਾ? ਮੇਰਾ ਸਵਾਲ ਤੇ ਸਰ ਸੁਨਾਰੇ ਸਾਹਿਬ, ਮੈਨੂੰ ਨਹੀਂ ਪਤਾ, ਤਾਂ ਹੀ ਤਾਂ ਪੁੱਛ ਰਿਹਾ ਸਰ। ਨਹੀਂ ਨਹੀਂ, ਮੈਂ ਇਹ ਦੇਖੋ, ਪੁਲਿਸ ਦੇ ਜਿਹੜੇ ਕੁੜੀ ਦੇ ਫਾਦਰ ਜੇ ਨਾਂ ਲਿਖਦੇ ਹਨ, ਔਰ ਪੁਲਿਸ ਨੇ ਜੋ ਉੱਥੇ ਕਿਤੇ ਉਹ ਇਨਵੈਸਟੀਗੇਸ਼ਨ ਐਫ ਆਈ ਆਰ ਹੋਈ ਹੈ ਨਾ, ਇਨਵੈਸਟੀਗੇਸ਼ਨ ਹੋਈ ਹੈ। ਦੇਖੋ ਹੁਣੇ ਜਿਹੜੀ ਗੱਲ ਗੁਦਾਰਾ ਸਾਹਿਬ ਦੱਸ ਰਹੇ ਸੀ, ਉਸ ਕੁੜੀ ਨੂੰ ਤਾਂ ਗੁਦਾਰਾ ਸਾਹਿਬ ਹਮਾਰੇ ਯੋਗਿੰਦਰ ਯਾਦਵ ਜੀ ਨੂੰ ਪਤਾ ਸੀ, ਔਰ ਪਤਾ 24 ਤਾਰੀਖ ਨੂੰ ਨਹੀਂ, 21 ਤਾਰੀਖ ਨੂੰ, ਜਦੋਂ ਉਸ ਕੁੜੀ ਨੂੰ ਕਿਡਨੈਪ ਕੀਤਾ ਗਿਆ ਸੀ, ਉਹਦੀ ਜਿਹੜੀ ਲੋਕੇਸ਼ਨ ਸਾਰਾ ਕੁਝ ਫੈਕਟ ਪਤਾ ਹੈ। ਅੱਜ ਦੀ ਪ੍ਰੈਸ ਕਾਨਫਰੰਸ ਮੈਂ ਉਹਦਾ ਮੀਟਿੰਗ ਅਬਾਊਟ ਦਾ ਬੁਸ ਹੈ, ਬਟ ਮੇਰੀ ਪੁਲਿਸ ਇਹਨੂੰ ਕਿਸੇ ਨੂੰ ਵੀ ਨਹੀਂ ਛੱਡਣੀ, ਚਾਹੇ ਕਿੰਨਾ ਵੀ ਬੜਾ ਹੋ, ਅਲੱਗ ਅਲੱਗ ਮੀਡੀਆ ਦੇ ਵਿੱਚ ਅਲੱਗ ਅਲੱਗ ਇਹ ਸਾਰੀਆਂ ਚੀਜ਼ਾਂ ਪੇਸ਼ ਕੀਤੀਆਂ ਗਈਆਂ, ਪਰ ਜਿਹੜੇ ਇਸ ਕੇਸ ਦੀ ਵਿਟਨੈਸ ਹੈ
उस विटनेस का जिक्र भी हो रहा, तो मिस्टर राजीव गुजारा ने भी उस विटनेस का जिक्र किया इस तो पहले पहले सैगमेंट के विटनेस के नाल नाल लड़की का पिता की कह रहा, कुड़ी का पिता की कह रहा, उस तो ज़्यादा दर्द तक किसी नहीं हो सकता गा। जो उस पिता के दर्द पर यह सारी सियासत हो रही है, जे इंसाफ दवाना तो सारे इकट्ठे होना पेगा, जे सिर्फ सियासत करनी है तो पीड़ित के पिता का दर्द है जोड़ा उसको सियासत की मंडी में रोलिया जाएगा। मैंने यह कहने कोई हिचकचाट नहीं, जे इंसाफ दवाना तो इस सियासत में भी संजीदा होना पेगा। वापस सारे एक बार फिर थोड़ा स्वागत करते हैं, तो बड़ा सवाल एक बच्चा टिकरी बार्डर से कथित गैंगरेप के बहाने की ने सियासी निशाने। अरजीव दारा साहब, सर पिता ने एफ आई आर के किन्ने जाने बारे दसिया, तो पुलिस ने सर किन एफ आई आर की है, क्योंकि साढ़े सामने फैक्ट यह है कि पुलिस ने 6 जाने एफ आई आर की है। सर एफ आई आर 203 सिटी बहादुरगढ़ डेटेड 9 मई 2021 यह दर्ज हुई है। ये 6 मुलजम बनाए गए हैं। कंप्लेंट जी है सब्जेक्ट लिखा है कंप्लेंट अगेंस्ट अनिल मलिक एंड अनूप सिंह फॉर कमिटिंग सेक्सुअल असॉल्ट रेप एंड अटेम्प्ट टुवर्ड्स अबडक्शन ऑफ माय डॉटर सो एंड सो। मतलब दो बंदियों के खिलाफ कंप्लेंट सीधी सीधी लिखी है उन्होंने, एफ आई आर 6 बंदियों के खिलाफ हुई है। तुसी भी पढ़िया, मैं भी पढ़िया, मैं एफ आई आर भी वेखी, उसके भी 6 बंदियों। सर इसका मतलब की है, अरजीव दारा साहब इसका मतलब समझा दो सर। तुसी दो जने नाम लिता अनिल मलिक का ते अनूप का, पर जाने 6 है सर, इसका मतलब की है पुलिस ने 6 जने ते कंप्लेंट 2 जने खिलाफ। सर तुसी जे कंप्लेंट दे पैरा नंबर 8 नो ए सारे पढ़ोगे ते इस तो अगे भी जाओगे ते पिता ये कहंदे ने आपदी कंप्लेंट दे विच कि जिहड़ी योग्यता है आपदी कुड़ी ने उन्हां नूं दस्या, उस पिता दी कुड़ी ने दस्या, उस साहसी कुड़ी ने दस्या आपदे पिता नूं कि मैं आपदी जिहड़ी गल सी उह योग्यता नूं दस दित्ती है। ठीक है, योग्यता ने उह सारी गल जिहड़ी उहने कही उहनूं रिकॉर्ड कीता, उह रिकॉर्ड करके इहदे पिता नूं भी उह देती, हुण पुलिस नूं उहने उह दित्ती है। ਹੁਣ ਉਹ ਯੋਗਤਾ ਜਿਹੜੀ ਉਹ ਕੁੜੀ ਦੀ ਗੱਲ ਰਿਕਾਰਡ ਕਰਦੀ ਹੈ, ਉਹਦੀ ਗੱਲ ਸੁਣਦੀ ਹੈ, ਇਹਦੇ ਪਿਤਾ ਨੂੰ ਦੱਸਦੀ ਹੈ, ਹੈ ਨਾ। ਹੁਣ ਉਹ ਕੁੜੀ ਨੂੰ ਇਹ ਕਿਹਾ ਜਾ ਰਿਹਾ ਕਿ ਉਹ ਮੁਲਜ਼ਮ ਹੈ। ਇੱਕ ਕੰਪਲੇਂਟ ਦੇ ਮੁਤਾਬਿਕ ਮੈਨੂੰ ਵੀ ਮੇਰੀ ਜਿਹੜੀ ਸਮਝ ਹੈ ਉਹਦੇ ਮੁਤਾਬਿਕ ਉਹ ਵਿਟਨੈਸ ਹੈ, ਉਹ ਦੱਸੇਗੀ ਕਿ ਵੀ ਉੱਥੇ ਉਹ, ਕਿਉਂਕਿ ਉਹ ਜਦੋਂ ਦਿੱਲੀ ਤੋਂ ਬੰਗਾਲ ਤੋਂ ਆਏ ਸੀ ਉਦੋਂ ਉੱਥੇ ਬੰਗਾਲ 'ਚ ਸੀ, ਉਹ ਇੱਥੇ ਆ ਕੇ ਫਿਰ ਮਿਲੀ ਸੀ, ਉਹਨੂੰ ਕੁੜੀ ਦੱਸਦੀ ਹੈ ਗੱਲ, ਉਹ ਵਿਟਨੈਸ ਹੈ ਕਿ ਮੈਨੂੰ ਕੁੜੀ ਨੇ ਇਹ ਗੱਲ ਦੱਸੀ ਸੀ। ਕੁੜੀ ਨੇ ਕਿੰਨਾ ਦੇ ਨਾਂ ਦੱਸੇ ਸੀ ਇਹਦੀ ਵੀ ਵਿਟਨੈਸ ਹੈ। ਹੁਣ ਬਹੁਤ ਇੰਪੋਰਟੈਂਟ ਵਿਟਨੈਸ ਹੈ, ਹੁਣ ਉਹਨੂੰ ਐਕਿਊਜ਼ਡ ਬਣਾ ਦਿੱਤਾ ਗਿਆ, ਹੁਣ ਉਹ ਬੀਂਗ ਐਕਿਊਜ਼ਡ ਕਿਸੇ ਦੇ ਬਾਰੇ ਵੀ ਗੱਲ ਕਹੇਗੀ, ਕਹੀ ਜੇ ਕਹੇਗੀ ਤੇ ਜਿਹੜੇ ਐਕਿਊਜ਼ਡ ਹੋਣਗੇ ਉਹਨਾਂ ਕੋਲ ਇੱਕ ਲਾਅ ਦੇ ਵਿੱਚ ਇੱਕ ਡਿਫੈਂਸ ਹੋਏਗਾ ਕਿ ਕੋ ਐਕਿਊਜ਼ਡ ਦਾ ਬਿਆਨ ਜਿਹੜਾ ਹੈ ਉਹ ਤੱਕ ਸੀ ਐਕਿਊਜ਼ਡ ਦੇ ਖਿਲਾਫ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਵਿਟਨੈਸ ਦਾ ਬਿਆਨ ਕੀਤਾ ਜਾ ਸਕਦਾ, ਉਹਦੇ ਫਾਦਰ ਜਿਹੜੇ ਸਬਸਟੈਂਸ਼ੀਏਟ ਕਰ ਸਕਦੇ ਨੇ, ਹੋਰ ਕੋਈ ਜਿਹਨਾਂ ਨੂੰ ਪਤਾ ਲੱਗੇ ਉਹ ਕਰ ਸਕਦੇ ਹੋਣਗੇ, ਜਾਂ ਉਹਦੀ ਜਿਹੜੀ ਗੱਲਬਾਤ ਹੋਈ ਹੋਈ ਉਹ ਤੋਂ ਹੋ ਸਕਦਾ, ਪਰ ਉਹ ਜਿਹੜੀ ਵਿਟਨੈਸ ਹੈ ਮਹੱਤਵਪੂਰਨ ਉਹਨੂੰ ਐਕਿਊਜ਼ ਬਣਾ ਦਿੱਤਾ ਗਿਆ, ਹੁਣ ਉਹ ਬੀਂਗ ਵਿਟਨੈਸ ਸਟੇਟਮੈਂਟ ਨਹੀਂ ਦੇ ਸਕੇਗੀ, ਉਹਦੀ ਕੋ ਐਕਿਊਜ਼ ਦੀ ਸਟੇਟਮੈਂਟ ਹੋਏਗੀ। ਹੁਣ ਇਹ ਜਾਂਚ ਨੂੰ ਸ਼ੁਰੂ ਦੇ ਵਿੱਚ ਐਫ ਆਈ ਆਰ ਦੇ ਵਿੱਚ ਵੀ ਕਿਸ ਤਰ੍ਹਾਂ ਸਾਈਡ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਸਰ ਥੋੜਾ ਕਲੀਅਰ ਕਰ ਦਿਓ ਸਰ ਮੈਨੂੰ, ਜਗਿੰਦਰ ਯਾਦਵ ਤਾਂ ਇਹਨਾਂ ਨੂੰ ਵਿਟਨੈਸ ਦੱਸਦੇ ਪਏ ਆ। ਸਰ ਮੈਂ ਵੀ ਇਹੀ ਕਹਿ ਰਿਹਾ, ਜਿਹੜੀ ਕੰਪਲੇਂਟ ਮੇਰੇ ਸਾਹਮਣੇ ਖੁੱਲੀ ਹੋਈ ਹੈ ਉਹਦੇ ਵਿੱਚ ਉਹ ਕਹਿ ਰਹੇ ਨੇ ਔਨ 18th April she told me that he had met lawyer so and so and so with Yogita Jagdish and one Himat Singh so and so Tikri itself. She told me that it was decided at meeting on 16th that she had moved to another tent with Yogita and requested her to help my daughter. ਉਹ ਲਿਖ ਰਹੇ ਨੇ ਕਿ ਉਹਨੇ ਉਹਦੇ ਵਿੱਚ ਕਨਫਾਈ ਉਹਨੂੰ ਦੱਸੀ ਸਾਰੀ ਗੱਲ ਤੇ ਉਹ ਯੋਗਿਤਾ ਦੇ ਨਾਲ ਉਦਣ 16 ਤਰੀਕ ਨੂੰ ਦੂਜੇ ਟੈਂਟ 'ਚ ਚਲੀ ਗਈ। ਹੁਣ ਇਹ ਦੂਜੇ ਟੈਂਟ 'ਚ ਗਈ, ਉਸ ਤੋਂ ਪਹਿਲਾਂ ਯੋਗਿਤਾ ਨੂੰ ਕੀ ਦੱਸਿਆ, ਯੋਗਿਤਾ ਨੇ ਕੀ ਰਿਕਾਰਡ ਕੀਤਾ, ਉਹ ਤਾਂ ਵਿਟਨੈਸ ਦੇ ਤੌਰ ਤੇ ਹੀ ਦੱਸੇਗੀ ਨਾ। ਹੁਣ ਜੇ ਉਹ ਵਿਟਨੈਸ ਨਹੀਂ ਰਹੇਗੀ, ਐਕਿਊਜ਼ਡ ਹੋ ਜਾਏਗੀ ਤੇ ਉਹਦੀ ਸਟੇਟਮੈਂਟ ਇਰਰੇਲੇਵੈਂਟ ਹੋ ਜਾਏਗੀ, ਕਿਉਂਕਿ ਲਾਅ ਇਹ ਕਹਿੰਦਾ ਹੈ ਸਟੇਟਮੈਂਟ ਜਿਹੜੀ ਹੈ ਉਹ ਕਿਸੇ ਦੇ ਖਿਲਾਫ ਇਸਤੇਮਾਲ ਨਹੀਂ ਕੀਤੀ ਜਾ ਸਕਦੀ। ਇਹ ਇੱਕ ਜਾਂਚ ਦੇ ਵਿੱਚ ਬਹੁਤ ਵੱਡਾ ਖਤਰਾ ਹੋ ਸਕਦਾ ਹੈ ਕਿ ਵੀ ਜੀ ਦੋ ਗੱਲਾਂ ਮੈਂ ਹੋਰ ਕਹਿਣਾ ਚਾਹੁੰਦਾ। ਮੈਨੂੰ ਸਰ ਗੁਰਦਾਰ ਸਾਹਿਬ ਤੁਸੀਂ ਦੋ ਗੱਲਾਂ ਕਰ ਲਿਓ, ਮੈਨੂੰ ਸਰ ਇਹ ਥੋੜਾ ਜਿਹਾ ਕਲੀਅਰ ਕਰ ਦਿਓ, ਇਹ 6 ਜਣਿਆਂ ਤੇ ਐਫ ਆਈ ਆਰ ਕਰਨ ਦੇ ਵਿੱਚ ਤੁਹਾਨੂੰ ਪੁਲਿਸ ਦੀ ਭੂਮਿਕਾ ਤੇ ਸ਼ੱਕ ਹੈ? ਸਰ ਮੈਂ 6 ਜਣਿਆਂ ਬਾਰੇ ਨਹੀਂ ਜਾਣਦਾ। ਹਾਂ, 6ਾਂ ਦੇ ਬਾਰੇ ਮੈਂ ਕੁਝ ਨਹੀਂ ਕਹਿੰਦਾ। ਮੈਂ ਕੰਪਲੇਂਟ ਪੜ੍ਹੀ ਹੈ, ਮੈਂ 6 ਬੰਦਿਆਂ ਦੇ ਨਾਮ ਪੜ੍ਹੇ ਨੇ, ਉਹਦੇ 'ਚ ਯੋਗਿਤਾ ਇੱਕ ਨਾਂ ਹੈਗਾ ਤੇ ਯੋਗਿਤਾ ਦਾ ਕੰਪਲੇਂਟ ਦੇ ਵਿੱਚ ਵੀ ਨਾਂ ਹੈ। ਕੰਪਲੇਂਟ ਤੋਂ ਇਸ ਨਜ਼ਰ ਆਉਂਦਾ ਹੈ, ਸਾਫ਼ ਸਮਝ ਆਉਂਦਾ ਹੈ ਕਿ ਉਹ ਇੱਕ ਵਿਟਨੈਸ ਦੇ ਤੌਰ ਤੇ ਇਸ ਕੇਸ ਦੇ ਵਿੱਚ ਆ ਸਕਦੀ ਹੈ। ਉਹਦੇ ਖਿਲਾਫ਼ ਕੋਈ ਐਲੀਗੇਸ਼ਨ ਨਹੀਂ ਗੇ,
ਉਹ ਤਾਂ ਵਿਟਨੈਸ ਹੈ, ਉਹ ਕੁੜੀ ਦੇ ਉਹਦੇ ਨਾਲ ਗੱਲ ਕਰਦੀ ਹੈ, ਉਹ ਰਿਕਾਰਡ ਕਰਦੀ ਹੈ, ਉਹ ਦੂਜੇ ਟੈਂਟ 'ਚ ਜੋ ਜਾਂਦੀ ਹੈ ਉਹਦੇ ਨਾਲ ਹੁੰਦੀ ਹੈ, ਇਹ ਸਾਰਾ ਕੁਝ ਕੁੜੀ ਕਰਦੀ ਹੈ ਜਿਹੜੀ ਯੋਗਿਤਾ ਦੇ ਨਾਲ। ਤੁਹਾਨੂੰ ਹਰਿਆਣਾ ਪੁਲਿਸ ਤੇ ਕੋਈ ਸ਼ੱਕ ਤਾਂ ਨਹੀਂ ਰਜੀਵ ਦਾਰਾ ਸਾਹਿਬ? ਕਿਤੇ ਜੀ ਹਰਿਆਣਾ ਪੁਲਿਸ ਤੇ ਕੋਈ ਸ਼ੱਕ ਤਾਂ ਨਹੀਂ? ਮਤਲਬ ਸਿੰਪਲ ਇਹ ਕਹਾਂ, ਮੈਨੂੰ ਸ਼ੱਕ ਹੈ ਉਹ ਕਾਫੀ ਨਹੀਂ ਹੋਏਗਾ। ਮੈਂ ਤੁਹਾਨੂੰ ਇੱਕ ਸਪੈਸਿਫਿਕ ਗੱਲ ਕਹਿ ਰਿਹਾ, ਇੱਕ ਪੈਰਾ 15 ਜਿਹਦੇ ਵਿੱਚ ਪਿਓ ਉਹਦਾ ਕੁੜੀ ਦਾ ਫਾਦਰ ਇਹ ਕਹਿੰਦਾ, ਮੈਂ ਪੜ੍ਹ ਦਿੰਦਾ ਤੁਹਾਨੂੰ ਠੀਕ ਠੀਕ ਪੂਰਾ। ਉਹ ਕਹਿੰਦੇ ਨੇ, ਔਨ 30th ਅਪ੍ਰੈਲ ਦਾ ਲੋਕਲ ਪੁਲਿਸ ਹੈਡ ਵਿਜ਼ਿਟਡ ਦਾ ਹਸਪੀਟਲ, ਆਈ ਵਾਸ ਪ੍ਰੈਸਰਾਈਜ਼ਡ ਦੈਟ ਇਫ ਆਈ ਵਾਂਟ ਟੂ ਟਚ ਮਾਈ ਡਾਟਰਸ ਬਾਡੀ ਆਈ ਵੁੱਡ ਹੈਵ ਟੂ ਗਿਵ ਅ ਸਟੇਟਮੈਂਟ ਦੈਟ ਸ਼ੀ ਡਾਈਡ ਆਫ ਕੋਵਿਡ-19 ਐਟ ਦੈਟ ਟਾਈਮ ਆਈ ਵਾਸ ਇਮੋਸ਼ਨਲੀ ਐਂਡ ਵਾਂਟਡ ਮਾਈ ਡਾਟਰਸ ਬਾਡੀ ਇਮੇਜ ਪਿਕਚਰ ਫੋਰ ਆਈ ਗਿਵ ਇਸ ਸ਼ੋਰਟ ਸਟੇਟਮੈਂਟ ਟੂ ਦਾ ਪੁਲਿਸ। ਇੱਕ ਪੈਰਾ ਜਿੱਥੇ ਯੋਗਿਤਾ ਨੂੰ ਅਕਿਊਜ਼ਡ ਬਣਾਉਣਾ ਇੱਕ ਗਵਾਹ ਦੀ ਥਾਂ ਤੇ, ਇਹ ਦੋਵੇਂ ਗੱਲਾਂ ਕੀ ਇਸ਼ਾਰਾ ਕਰਦੀਆਂ ਨੇ? ਫੈਕਟਸ ਨੇ, ਇਹ ਫੈਕਟਸ ਹੀ ਹਰ ਵਿਅਕਤੀ ਦੀ ਸਮਝ ਬਣਾ ਸਕਦੇ ਨੇ ਕਿ ਪੁਲਿਸ ਤੇ ਉਹ ਸ਼ੱਕ ਕਰਦਾ ਹੈ ਕਿ ਨਹੀਂ ਕਰਦਾ। ਮੰਨ ਲਓ ਮੈਂ ਕਹਿੰਦੇ ਹਾਂ ਕਿ ਮੈਨੂੰ ਤਾਂ ਬਹੁਤ ਸ਼ੱਕ ਹੈ, ਇਹ ਤਾਂ ਕਾਫੀ ਨਹੀਂ ਗਾ, ਇਹ ਤਾਂ ਕੋਈ ਵੀ ਕੁਝ ਕਹਿ ਸਕਦਾ ਹੈ ਨਾ। ਇਸ ਕਰਕੇ ਫੈਕਟਸ ਦੇ ਨਾਲ ਗੱਲ ਹੋਵੇ ਤਾਂ ਠੀਕ ਹੈ। ਕਿਉਂਕਿ ਮੈਂ ਜਿਹੜੀ ਦੋ ਗੱਲ ਹੋਰ ਕਹਿ ਰਿਹਾ ਸੀ ਉਹ ਮੈਂ ਜੇ ਕਹਾਂ ਤੁਹਾਡੀ ਇਜਾਜ਼ਤ ਹੋਵੇ, ਜੇ ਮੈਨੂੰ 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 2 ਮਿੰਟ ਦੇ ਦਿਓ ਸਰ, 2 ਮਿੰਟ ਦੇ ਦਿਓ, ਮੈਂ ਬਾਕੀ ਮੈਂ ਉਹਨਾਂ ਟੇਕ ਲੈ ਲਾਂ ਫਿਰ ਵਾਪਸ ਆ ਜਾਊਂਗਾ ਤੁਹਾਡੇ ਕੋਲੇ। ਅਹਿਬਾਬ ਗਰੇਵਾਲ ਜੀ, ਤੁਹਾਨੂੰ ਕੀ ਸਮਝ ਆਇਆ ਸਰ ਜੋ ਰਜੀਵ ਦੁਆਰਾ ਪੜ੍ਹ ਕੇ ਦੱਸਦੇ ਪਏ FIR? ਕੇਪੀ ਜੀ, ਜੋ ਮੈਂ ਸੁਣ ਰਿਹਾ ਜੋ ਮੈਂ ਸੁਣ ਰਿਹਾ ਉਹ ਬਹੁਤ ਸ਼ੌਕਿੰਗ ਹੈ। ਦੇਖੋ, ਜੋ ਮੈਨੂੰ ਗੁਦਾਰਾ ਸਾਹਿਬ ਨੇ ਪੜ੍ਹ ਕੇ ਸੁਣਾਇਆ ਉਹਦੇ 'ਚ ਜੇ ਇੱਕ ਬੱਚੀ ਦੇ ਬਾਪ ਨੂੰ ਇਹ ਫੋਰਸ ਕੀਤਾ ਜਾਂਦਾ ਹੈ ਕਿ ਬਾਡੀ ਤਾਂ ਮਿਲੇਗੀ ਜੇ ਤੁਸੀਂ ਐਕਸੈਪਟ ਕਰੋਗੇ ਕੋਵਿਡ ਹੈ, ਤੇ ਦੂਜਾ ਜੇ ਇੱਕ ਵਿਟਨੈਸ ਨੂੰ ਅਕਿਊਜ਼ਡ ਬਣਾਇਆ ਜਾਂਦਾ ਹੈ, ਜੋ ਆਹ ਸੁਣ ਕੇ ਸਮਝ ਆਉਂਦੀ ਹੈ ਉਹ ਇਹ ਸਮਝ ਆਉਂਦੀ ਹੈ ਕਿ ਇਹ ਮੈਨੀਪੂਲੇਸ਼ਨ ਕੀਤੀ ਜਾ ਰਹੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਵਿਚ ਇਜ਼ ਵੈਰੀ ਸ਼ੇਮਫੁਲ, ਇਹ ਬਹੁਤ ਸ਼ਰਮਨਾਕ ਹੈ ਤੇ ਇਹ ਮੈਨੀਪੂਲੇਸ਼ਨ ਨਹੀਂ ਹੋਣੀ ਚਾਹੀਦੀ। ਬਾਕੀ ਜਿਵੇਂ ਜਿਵੇਂ ਤੱਥ ਮੂਹਰੇ ਆਉਣਗੇ ਓਦਾਂ ਓਦਾਂ ਸਾਰਾ ਕੁਝ ਸਾਹਮਣੇ ਆਊਗਾ। ਸੋ ਇਹ ਜੋ ਜੋ ਦਿਸ ਰਿਹਾ ਉਹ ਠੀਕ ਨਹੀਂ ਦਿਸ ਰਿਹਾ ਜੀ, ਉਹ ਇਹ ਸਰਕਾਰ ਦੇ ਪਾਰਟ ਤੇ ਸਹੀ ਨਹੀਂ ਨਜ਼ਰ ਆ ਰਿਹਾ। ਠੀਕ ਹੈ, ਸੁਦੇਸ਼ ਸਿੰਘ ਰੋਪੜ। ਨਹੀਂ, ਇਹ ਤਾਂ ਬਿਲਕੁਲ ਸਾਫ਼ ਤੇ ਸਪਸ਼ਟ ਗੱਲ ਹੈ। ਮੈਂ ਤੁਹਾਨੂੰ ਪਹਿਲਾਂ ਹੀ ਇੱਕ ਲਾਈਨ ਦੇ ਵਿੱਚ ਆਪਣੀ ਗੱਲ ਖਤਮ ਕਰ ਦਿੱਤੀ ਸੀ ਵੀ ਜੋ ਉਸ ਬੇਟੀ ਦਾ ਫਾਦਰ ਕਹਿ ਰਿਹਾ ਹੈ, ਮੇਰੇ ਖਿਆਲ ਦੇ ਵਿੱਚ ਉਸ ਤੋਂ ਵੱਧ ਸਾਡੇ ਕੋਲੇ ਕਿਸੇ ਗੱਲ ਦੇ ਉੱਤੇ ਸਾਨੂੰ ਰਿਲਾਈ ਕਰਨ ਦੀ ਲੋੜ ਨਹੀਂ। ਔਰ ਜੇ ਉਸ ਬੇਟੀ ਦੇ ਫਾਦਰ ਨੇ ਜੇ ਜੋ ਜੀਜੇ ਦੇ ਨਾਮ ਦਿੱਤੇ ਨੇ, ਕਿਉਂਕਿ ਉਹਦੀ ਬੇਟੀ ਨਾਲ ਜੇ ਉਹਦੇ ਕੋਲ ਰਿਕਾਰਡਿੰਗ ਗਈ ਹੈ ਜਾਂ ਹੋਰ ਉਹਨਾਂ ਨੂੰ ਕੋਈ ਤੱਥ ਸਾਹਮਣੇ ਆਏ ਆ, ਉਹਨਾਂ ਨੇ ਕਿਤੇ ਆਪਣੇ ਆਪ ਰੱਖ ਕੇ ਵੈਰੀਫਾਈ ਵੀ ਕੀਤਾ ਹੋਊਗਾ, ਤਾਂ ਮੇਰੇ ਖਿਆਲ ਦੇ ਵਿੱਚ ਉਹ ਸਾਡੇ ਵਾਸਤੇ ਉਹ ਹੈ। ਆ ਜਿਹੜੀ ਇੱਕ ਗੱਲ ਗੁਦਾਰਾ ਸਾਹਿਬ ਕਹਿ ਰਹੇ ਨੇ ਵੀ ਇੱਕ ਕੋਈ ਵਿਟਨੈਸ ਹੈ ਜਿਹੜੀ ਕੁੜੀ ਉਸ ਗੱਲ ਦੀ ਰਿਕਾਰਡਿੰਗ ਦੇ ਰਹੀ ਹੈ ਜਾਂ ਭੇਜ ਰਹੀ ਹੈ, ਉਹਦੇ ਫਾਦਰ ਨਾਲ ਰਾਬਤਾ ਕਾਇਮ ਕੀਤਾ ਹੋਇਆ, ਉਹਨੂੰ ਵੀ ਜੇ ਅਸੀਂ ਅਕਿਊਜ਼ ਬਣਾਵਾਂਗੇ, ਮੇਰੇ ਖਿਆਲ ਦੇ ਜੀ ਇਹ ਜਦੋਂ ਗੱਲ ਆਉਂਦੀ ਹੈ ਕਿਤੇ ਨਾ ਕਿਤੇ ਜਿਹੜੀ ਹੈਗੀ ਉਂਗਲ ਤਾਂ ਫਿਰ ਚੁੱਕੀ ਹੀ ਜਾਂਦੀ ਹੈ। ਠੀਕ, ਸੁਨਾਰੇ ਸਾਹਿਬ, ਸਰ ਪੀੜਤ ਦਾ ਪਿਤਾ ਦਬਾਅ 'ਚ ਹੈ ਸੁਨਾਰੇ ਸਾਹਿਬ, ਜਾਂ ਪੁਲਿਸ ਨੇ ਉਸ 'ਤੇ ਦਬਾਅ ਪਾਇਆ? ਦੇਖੋ ਕੇਪੀ ਜੀ, ਮੈਨੂੰ ਆਪਣਾ ਸਰ ਸ਼ਰਮ ਨਾਲ ਝੁਕਾਉਣਾ ਪੈਂਦਾ ਹੈ ਕਿ ਹੁਣ ਗਰੇਵਾਲ ਸਾਹਿਬ ਕਹਿੰਦੇ ਨੇ ਕਿ ਦੇਖੋ ਉਹ ਕੁੜੀ ਨੇ ਆਪਣੀ ਜਾਨ ਆਹੂਤੀ ਕਰ ਦਿੱਤੀ ਇਨ ਰੈਪਿਸਟ ਦੇ ਹੱਥੇ, ਗੈਂਗਰੇਪ ਕਹਿ ਰਿਹਾ ਮੈਂ ਇਹਨੂੰ, ਇੱਕ ਨਹੀਂ ਕਹਿ ਰਿਹਾ। ਔਰ ਹੁਣ ਵਕਤ ਕਹਿ ਰਿਹਾ ਜਿਹੜਾ ਪਿਤਾ ਵਿਚਾਰਾ ਬੰਗਾਲ ਤੋਂ ਚੱਲ ਕੇ ਆਇਆ ਸੀ, ਉਹਨੂੰ ਉਸ ਹਾਲਾਤ ਦਾ ਕੀ ਇਹ ਜ਼ਿੰਮੇਵਾਰੀ ਸੀ? ਜਿਹੜੇ ਲੀਡਰ, ਕਿਸਾਨ ਲੀਡਰ ਉੱਥੇ ਬੈਠੇ ਨੇ, ਜਿਹੜੇ ਉੱਥੇ ਸੱਤਿਆਗ੍ਰਹੀ ਬੈਠੇ ਨੇ, ਉਹਨਾਂ ਦੇ ਮਾਂ ਬਾਪ ਇਹ ਲੀਡਰਸ ਨੇ। ਔਰ ਗੁਜ਼ਾਰਾ ਸਾਹਿਬ ਤੁਸੀਂ ਸਰ ਬੰਗਾਲ ਤੋਂ ਆਇਆ ਹੈ, ਇਹਨਾਂ ਦੇ ਭਰੋਸੇ ਜਿਹੜੇ ਲੀਡਰ ਉੱਥੇ ਆਏ ਉਹ ਸੱਤਿਆਗ੍ਰਹਿ ਕਰਨ ਵਾਸਤੇ ਆਇਆ ਸੀ, ਉਹਨੂੰ ਨੀ ਪਤਾ ਸੀ ਕਿ ਇੱਥੇ ਹਵਾਲੀਅਤ ਦੇ ਲੋਕ ਬੈਠੇ ਹੋਏ ਨੇ। ਸਰਵਾਰੀ ਸਾਹਿਬ ਨੂੰ ਕਿਸ ਗੱਲ ਦਾ ਇਤਰਾਜ਼ ਹੈ ਜਦੋਂ ਅਸੀਂ ਕਹਿ ਰਹੇ ਕਿ ਬਹੁਤ ਮਾੜਾ ਹੋਇਆ, ਬਹੁਤ ਕੁਕਰਮ ਹੋਇਆ, ਬਟ ਰੱਬ ਦਾ ਵਾਸਤਾ ਹੈ ਜਦੋਂ ਪਿਓ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸਾਈਨ ਕਰਨ ਨੂੰ, ਤੇ ਜਿੱਥੇ ਵਿਟਨੈਸ ਹੈ ਉਹਨੂੰ ਅਕਿਊਜ਼ ਬਣਾਇਆ ਜਾ ਰਿਹਾ, ਦੈਟ ਮੇਕਸ ਇਟ ਕਲੀਅਰ ਸਰ ਕਿ ਕੁਛ ਨਾ ਕੁਛ ਖਰਾਬੀ ਹੋ ਰਹੀ ਹੈ। ਸਾਹਿਬ ਉਹ ਅਕਿਊਜ਼ ਨਹੀਂ ਬਣਾਇਆ ਜਾ, ਉਹ ਜਿਹੜੀ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਉੱਥੇ ਹੋਰ FIR ਪਿਤਾ ਨੂੰ ਤੋਂ 2000 ਸਰਵਾਰੀ ਸਾਹਿਬ ਵਾਪਸ ਆ ਜਾਊਗਾ ਸਰ, ਸਰਵਾਰੀ ਸਾਹਿਬ ਵਾਪਸ ਆ ਜਾਊਗਾ। ਹਾਂ ਮਿਸਟਰ ਰੋਪੜ, ਕੀ ਕਹਿਣਾ ਚਾਹ ਰਹੇ ਸੀ? ਦੇਖੋ ਮੈਂ ਤਾਂ ਇੱਕੋ ਹੀ ਇੱਕ ਗੱਲ ਜਿਹੜੀ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਸੀਗਾ ਵੀ ਜਦੋਂ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਇਹ ਅਸੀਂ ਇੱਕ ਗੱਲ ਕਹਿ ਕੇ ਕਹੀਏ ਖੜਾ ਛੜਾਈਏ ਵੀ ਨਹੀਂ ਉਹ ਸੰਯੁਕਤ ਮੋਰਚੇ ਨੂੰ FIR ਕਰਾਉਣੀ ਚਾਹੁੰਦੀ ਸੀ, ਪੁਲਿਸ ਆਲਸੋ ਕੰਪੀਟੈਂਟ ਲਾਅ ਦੇ ਮੁਤਾਬਕ ਜੇ ਉਹਨੂੰ ਕੋਈ ਗਲਤ ਲੱਗਦਾ ਤਾਂ ਉਹ FIR ਦਰਜ ਕਰ ਸਕਦੀ ਹੈ, ਉਹਨੂੰ ਲੋੜ ਨਹੀਂ ਹੈ ਵੀ ਉਹ ਕੋਈ FIR ਦਰਜ ਕਰਾਉਣ ਆਵੇ। ਜਦੋਂ ਜੇ ਪੁਲਿਸ ਨੂੰ ਇਹ ਪਤਾ ਸੀ ਵੀ ਇਹ ਕ੍ਰਾਈਮ ਹੋਇਆ ਤਾਂ ਉਹਨੂੰ ਨਾ ਉਹਦੇ ਫਾਦਰ ਦੀ ਵੇਟ ਕਰਨ ਦੀ ਲੋੜ ਸੀ, ਨਾ ਉਹਨੂੰ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਦੀ ਲੋੜ ਸੀ, ਤਾਂ ਪੁਲਿਸ ਨੂੰ ਆਪਣੇ ਆਪ FIR ਦਰਜ ਕਰ ਦੇਣੀ ਚਾਹੀਦੀ ਸੀ। ਠੀਕ ਹੈ, ਹੋਰ ਥੋੜਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ।
बहुत गंभीर मसला है तो इस मसले को किस तरीके निजिठा जाऊगा, इस पूरे मुद्दे पर सियासत हो रही है, इस सियासत के विचाले जिहड़ा पीड़ित परिवार है उन्होंने इंसाफ किवें मिलेगा, सवाल यही है। वापस आ रहे एक बार फिर थोड़ा स्वागत करते हैं, वड्डा सवाल एको पुछ रहे हैं, टिकरी बॉर्डर से कथित गैंगरेप के बहाने की ने सियासत मिशन है। अरजीत दरा साहब तुम अपनी गल भी पूरी कर लियो, तो एक सवाल मेरा नाम लै लो सर। सर एक मुलजम है जिंदा नाम है विच जिन तस्वीर भी चलती पी इत्थे, सर वो लाइव होकर कह रहा कि किसान मोर्चे को खत्म करने की साजिश है, तो संयुक्त किसान मोर्चे का इनते टेक की है, तुहाडा टेक की है? अरजीत दरा सर मैनू नहीं पता केड़ा एक्यूज्ड है, जिहड़ी खबर आ रही ने जिस तरह तुसीं जिक्र कीता सी ट्रोल आर्मी जिस तरह चला रही है संकेत दिसदे ने कि यह घटना सिर्फ जिहड़े आरोपी ने उन्हां दे खिलाफ गल करन दी बजाय किसान मोर्चे दी जदों गल कीती जाएगी तो इस तरह के संकेत जांदे ने। इहदे विच कोई शक नहीं, जिवें असीं किसे पिंड च किसे मोहल्ले च रहिंदे आ ते उस पिंड दे विच इक सरपंच भी हुंदा, पंचायत भी हुंदी है, ते उत्थे कोई घटना हुंदी है ते उह दोषी जिहड़ा आरोपी हुंदा उही दोषी हुंदे ने जिन्हें अपराध कीता हुंदा। इसे तरह किसे स्टेट दे विच असीं रहिंदे आ, स्टेट दी पुलिस हुंदी है, ਉੱਥੇ ਵੀ ਜਿਹੜਾ ਅਪਰਾਧ ਕਰਦਾ ਉਹ ਅਪਰਾਧੀ ਹੁੰਦੇ ਨੇ। ਅਚਾਨਕ ਹਰ ਗੱਲ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਦੇ ਤਹਿਤ ਹੈ, ਪੁਲਿਸ ਦੇ ਤਹਿਤ ਹੈ ਤਾਂ ਅਪਰਾਧੀ ਹੋ ਗਏ। ਇਸੇ ਕਰਕੇ ਕਿਸਾਨ ਮੋਰਚਾ ਜਿਹੜਾ ਉਹ ਇਹਦਾ ਅਪਰਾਧੀ ਨਹੀਂ ਹੋ ਸਕਦਾ, ਇਹਦਾ ਅਪਰਾਧੀ ਉਹਨੇ ਜਿਨ੍ਹਾਂ ਨੇ ਇਹ ਕੀਤਾ ਹੈ। ਕਿਸਾਨ ਮੋਰਚੇ ਤੇ ਇਲਜ਼ਾਮ ਆ ਸਕਦੇ ਸੀ ਕਿ ਉਹਨਾਂ ਨੇ ਕੁਛ ਨਹੀਂ ਕੀਤਾ। ਫੈਕਟ ਰਿਮੇਨਸ ਕਿ ਜਿਵੇਂ ਅੱਜ ਪ੍ਰੈਸ ਕਾਨਫਰੰਸ 'ਚ ਵੀ ਡਿਟੇਲ 'ਚ ਦੱਸਿਆ ਗਿਆ, ਚੜੂਨੀ ਸਾਹਿਬ ਨੇ ਵੀ ਉਹ ਗੱਲ ਦੱਸੀ ਸੀ ਕਿ ਲਗਾਤਾਰ ਜਿਹੜੇ ਮੋਰਚਾ ਸੀ ਉਹ ਸਵਾਲ ਨੂੰ ਚੁੱਕ ਰਿਹਾ ਸੀ। 3 ਤਰੀਕ ਤੋਂ ਹੀ ਇਹ ਗੱਲ ਸ਼ੁਰੂ ਹੋ ਗਈ ਸੀ। 2 ਤਰੀਕ ਨੂੰ ਪਹਿਲੀ ਵਾਰ ਉਹਦੇ ਪਿਤਾ ਨੇ ਕਿਹਾ ਉਹਦੀ ਡੈਥ ਹੋਣ ਤੋਂ ਬਾਅਦ ਕਿ ਬਈ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਮਾਮਲਾ ਕੁਝ ਜ਼ਿਆਦਾ ਹੈ, ਇਹ ਇੰਨੀ ਸਿੰਪਲ ਗੱਲ ਨਹੀਂ ਗੀ, ਕੋਈ ਛੇੜਛਾੜ ਤੋਂ ਵੱਧ ਮਾਮਲਾ ਹੈ। ਫਿਰ ਉਹਨੇ ਪਤਾ ਵੀ ਕੀਤਾ, ਪਰ 3 ਤਰੀਕ ਨੂੰ ਜਦੋਂ ਉਹਦੇ ਫਾਦਰ ਨੇ ਕਿਹਾ ਉਦੋਂ ਹੀ ਅਗਲੇ ਦਿਨ ਮੀਟਿੰਗ ਹੋਈ ਟਿਕਰੀ ਦੀ ਕਮੇਟੀ ਦੀ, ਉੱਥੋਂ ਉਹਨਾਂ ਨੂੰ ਚੁੱਕ ਦਿੱਤਾ ਗਿਆ। ਹੁਣ ਕੇਪੀ ਜੀ ਮੈਂ ਨਾਲ ਨਾਲ ਇਹਦੇ ਵੀ ਜੋੜਦੇ ਆ, ਤੁਸੀਂ ਪੁੱਛੇ ਸੀ ਮੁਲਜ਼ਮ ਕੌਣ ਨੇ, ਮੇਰੇ ਕੋਲ ਐਫ ਆਈ ਆਰ ਦੀ ਕਾਪੀ ਹੈਗੀ ਇਹਦੇ ਲੈਪਟਾਪ ਤੇ, ਉਹਦੇ 'ਚ ਅਨਿਲ ਕੋਸ਼ੀ, ਅਨਿਲ ਮਲਿਕ, ਅਨੂਪ ਸਿੰਘ, ਅੰਕੁਸ਼ ਸਾਂਗਵਾਨ, ਕਵਿਤਾ ਆਰੀਆ, ਜਗਦੀਸ਼ ਐਂਡ ਯੋਗਿਤਾ ਸੁਹਾਗ, ਇਹ ਨੇ ਮੁਲਜ਼ਮ ਜਿਹੜੇ ਜਿਨ੍ਹਾਂ ਨੂੰ ਉਹ ਬਣਾਇਆ ਗਿਆ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਪੈਰਾ ਨੰਬਰ 7 ਪੜ੍ਹ ਕੇ ਸੁਣਾ ਨਾ ਕੰਪਲੇਂਟ ਦਾ ਕੀ ਹੈ। ਆਈ ਵਾਜ਼ ਇਨ ਟੱਚ, ਫਾਦਰ ਕਹਿ ਰਿਹਾ ਹੈ, ਆਈ ਵਾਜ਼ ਇਨ ਟੱਚ ਵਿਦ ਹਰ ਓਵਰ ਦਾ ਫੋਨ ਐਂਡ ਮਾਈ ਡਾਟਰ ਟੋਲਡ ਮੀ ਸ਼ੀ ਵਾਜ਼ ਅਨਸ਼ੋਰ ਹੂ ਟੂ ਸਪੀਕ ਐਜ਼ ਸ਼ੀ ਵਾਜ਼ ਫੀਲਿੰਗ ਪ੍ਰੈਸ਼ਰ। ਫਾਈਨਲੀ ਔਨ 16th ਅਪ੍ਰੈਲ ਸ਼ੀ ਟੋਲਡ ਮੀ ਦੈਟ ਸ਼ੀ ਹੈਡ ਕਨਫਾਈਡਡ ਇਨ ਯੋਗਿਤਾ ਐਂਡ ਜਗਦੀਸ਼। ਹੁਣ ਇੱਥੇ ਤੁਸੀਂ ਵੇਖੋ, ਮੈਂ ਲਿਸਟ ਜਦੋਂ ਵੇਖੀ, ਯੋਗਿਤਾ ਤੇ ਜਗਦੀਸ਼ ਦੋਵੇਂ ਮੁਲਜ਼ਮ ਬਣਾ ਦਿੱਤੇ ਗਏ ਨੇ ਐਂਡ ਸ਼ੀ ਕਨਫਾਈਡਡ ਵਿਦ ਦੈਮ ਐਂਡ ਦੈਟ ਯੋਗਿਤਾ ਹੈਡ ਆਲਸੋ ਮੇਡ ਏ ਵੀਡੀਓ ਫਾਰ ਸਟੇਟਮੈਂਟ ਔਨ ਦਾ ਸੇਮ ਡੇ ਇਨ ਜਗਦੀਸ਼ ਪ੍ਰੈਜੈਂਸ। ਜਗਦੀਸ਼ ਤੇ ਯੋਗਿਤਾ ਨੂੰ ਨੇ ਗੱਲ ਦੱਸੀ, ਯੋਗਿਤਾ ਨੇ ਉਹਦੀ ਸਟੇਟਮੈਂਟ ਦਾ ਵੀਡੀਓ ਬਣਾਇਆ, ਜਗਦੀਸ਼ ਦੀ ਪ੍ਰੈਜੈਂਸ 'ਚ ਬਣਾਇਆ, ਇੱਕ ਕਾਪੀ ਆਫ ਦਾ ਵੀਡੀਓ ਇਜ਼ ਇਨ ਪੈਨ ਡਰਾਈਵ ਮਾਰਕਸ ਸੋ ਐਂਡ ਸੋ, ਉਹ ਪੈਨ ਡਰਾਈਵ ਦੇ ਵਿੱਚ ਉਹਨੇ ਪੁਲਿਸ ਨੂੰ ਦਿੱਤੀ ਹੈ, ਇਹ ਵੀ ਉਹਦੇ ਫਾਦਰ ਨੇ ਕਿਹਾ। ਹੁਣ ਤੁਸੀਂ ਦੱਸੋ ਇਹਦੇ ਵਿੱਚ ਜਿਹੜੀ ਕੰਪਲੇਂਟ ਜਿਹੜਾ ਮੁਲਜ਼ਮ ਨੇ ਬਣਾਏ ਨੇ ਯੋਗਿਤਾ ਤੇ ਜਗਦੀਸ਼, ਉਹ ਤਾਂ ਵਿਟਨੈਸ ਨੇ ਦੋਵੇਂ, ਮੈਂ ਇੱਕ ਦੀ ਗੱਲ ਕਰ ਰਿਹਾ ਸੀ ਤੇ ਦੋਵੇਂ ਨੇ। ਦੂਜੀ ਗੱਲ ਸਰ, ਮੈਂ ਇੱਕ ਗੱਲ ਹੋਰ ਕਰਦੇ ਹਾਂ, ਇੱਕ ਗੱਲ ਆਈ ਕਿ ਦੇਖੋ ਕਿਸਾਨ ਅੰਦੋਲਨ ਦੇ ਲੋਕ ਕਹਿੰਦੇ ਸੀ ਕੋਰੋਨਾ ਤਾਂ ਕੁਛ ਹੈ ਨਹੀਂ, ਹੁਣ ਦੇਖੋ ਕੋਰੋਨਾ ਦੇ ਕੇਸ ਉੱਥੇ ਵਿੱਚ ਆ ਰਹੇ ਨੇ ਨਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪਿਛਲੇ ਦਿਨ ਕਿਹਾ ਕਿ ਅਸੀਂ ਕੋਰੋਨਾ ਦੇ ਖਿਲਾਫ ਜੰਗ ਜਿੱਤ ਲਈ, ਹੁਣ ਕੇਸ ਦੇਸ਼ ਜਿਹੜਾ ਕੋਰੋਨਾ ਬਾਰੇ ਕੀ ਹਾਲਤ ਹੈ ਸਾਰੇ ਜਾਣਦੇ ਹਾਂ, ਫਿਰ ਕੀ ਕਹੀਏ ਆਪਾਂ। ਇੱਕ ਗੱਲ, ਦੂਜੀ ਗੱਲ, ਸੰਯੁਕਤ ਕਿਸਾਨ ਮੋਰਚਾ ਨੇ ਪ੍ਰੈਸ ਕਾਨਫਰੰਸ ਕਰਕੇ, ਨੋਟ ਵਾਂਸ ਟਵਾਈਸ, ਪ੍ਰੈਸ ਕਾਨਫਰੰਸ ਕਰਕੇ ਬਾਰ ਬਾਰ ਇਹ ਕਿਹਾ ਅਸੀਂ ਅਪੀਲ, ਅਸੀਂ ਸਾਰੇ ਪ੍ਰੋਟੋਕੋਲ ਇਸਤੇਮਾਲ ਕਰਾਂਗੇ, ਅਸੀਂ ਅਪਣਾਵਾਂਗੇ, ਅਸੀਂ ਵੈਕਸੀਨੇਸ਼ਨ ਲਗਾਉਣ ਦੀ ਮੰਗ ਕਰਦੇ ਹਾਂ, ਅਸੀਂ ਕਹਿੰਦੇ ਇੱਥੇ ਆ ਕੇ ਲਾਓ, ਸਾਰਿਆਂ ਨੂੰ ਅਪੀਲ ਕਰਦੇ ਹਾਂ ਸਾਵਧਾਨੀ ਰੱਖੋ। ਉਹਨਾਂ ਨੇ ਇਹ ਵੀ ਕਿਹਾ ਕਿ ਜਿਵੇਂ ਇੱਕ ਪਿੰਡ ਵਸਿਆ ਹੈ ਹੁਣ ਕੋਰੋਨਾ ਆ ਗਿਆ ਤੇ ਪਿੰਡ ਉਜੜਦਾ ਨਹੀਂ ਜਾਊਗਾ, ਇਸੇ ਤਰ੍ਹਾਂ ਹੀ ਬਾਰਡਰ ਤੇ ਕਿਸਾਨਾਂ ਨੇ ਪਿੰਡ ਵਸਾ ਲਏ ਨੇ, ਉਹ ਪਿੰਡ ਦੇ ਵਿੱਚ ਜਿਵੇਂ ਰਹਿੰਦੇ ਨੇ, ਆਪ ਆਪਦੇ ਘਰਾਂ ਦੇ ਜਿਵੇਂ ਰਹਿੰਦੇ ਨੇ, ਇਸ ਤਰ੍ਹਾਂ ਟੈਂਟਾਂ 'ਚ ਰਹਿ ਰਹੇ ਨੇ, ਉਹਨਾਂ ਨੇ ਕੋਰੋਨਾ ਨੂੰ ਇੰਨਾ ਸੀਰੀਅਸਲੀ ਲਿਆ ਹੈ, ਬਾਰ ਬਾਰ ਉਹਨਾਂ ਨੇ ਕਿਹਾ ਸੀ। ਤੀਜੀ ਗੱਲ, ਇੱਕ ਜਿੱਥੇ ਆਈ ਸੀ ਗੱਲ ਕਿ 21 ਤਰੀਕ ਤੋਂ ਹੀ ਪਤਾ ਸੀ, ਕੰਪਲੇਂਟ ਦੇ ਵਿੱਚ ਇਹ ਕਿਹਾ ਗਿਆ ਕਿ ਕਿਉਂ ਫੈਕਟਸ ਨੂੰ ਅਸੀਂ ਜਦ ਤੱਕ ਦੇਖਦੇ ਨਹੀਂ, ਜਾਂ ਸਾਨੂੰ ਪਤਾ ਨਹੀਂ ਹੁੰਦਾ, ਜਾਂ ਸ਼ਾਇਦ ਸਾਨੂੰ ਲੱਗਦਾ ਹੈ ਕਿ ਚਲੋ ਕਿਹਨੇ ਫੈਕਟਸ ਵੇਖਣੇ ਨੇ, ਕੌਣ ਜਾਣਦਾ ਹੈ, ਜੋ ਮਰਜ਼ੀ ਕਹਿ ਦਿਓ ਚੱਲ ਜਾਏਗਾ। ਕੰਪਲੇਂਟ ਦੇ ਪਹਿਲਾਂ 12 ਦੀ ਫਾਦਰ ਨੇ ਲਿਖਿਆ, 25 ਤਰੀਕ ਉਹਨਾਂ ਨੇ 21 ਨਹੀਂ ਲਿਖਿਆ, 25 ਤਰੀਕ ਲਿਖਿਆ, ਜਦੋਂ ਕੁੜੀ ਨੂੰ ਗੱਡੀ ਦੇ ਵਿੱਚ ਲੋਕ ਲੈ, ਦੋਵੇਂ ਬੰਦੇ ਲੈ ਕੇ ਜਾ ਰਹੇ ਸੀ, ਕੁੜੀ ਨਾਲ ਗੱਲ ਹੋਈ ਪਿਤਾ ਦੀ,
ਤੇ ਉਹਨੇ ਕਿਹਾ ਕਿ ਨਹੀਂ ਤੁਸੀਂ ਨਹੀਂ ਲੈ ਕੇ ਆਣਾ ਉਹਦੇ ਉਹ ਬੰਦੇ ਨੇ ਕਿਹਾ ਅਸੀਂ ਲੈ ਕੇ ਆ ਰਹੇ ਹਾਂ ਇੱਥੇ ਉਹ ਕਹਿੰਦਾ ਵੀ ਕਰੋਨਾ ਹੈ ਤੁਸੀਂ ਲੈ ਕੇ ਆ ਰਹੇ ਹੋ ਇੰਨੀ ਦੂਰ ਕਿਵੇਂ ਆਏਗੀ ਫਿਰ ਉਹਨਾਂ ਨੇ ਯੋਗਿੰਦਰ ਯਾਦਵ ਨੂੰ ਕਿਹਾ ਯੋਗਿੰਦਰ ਯਾਦਵ ਨੇ ਦੱਸਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕੁੜੀ ਨੂੰ ਉਹਨਾਂ ਨੇ ਬੰਗਾਲੀ ਦੇ ਵਿੱਚ ਪੁੱਛਿਆ ਕਿ ਵੀ ਇਹ ਬੰਦੇ ਭਲੇ ਲੱਗਦੇ ਨੇ ਉਹ ਕਹਿੰਦੀ ਭਲੇ ਤਾਂ ਨਹੀਂ ਲੱਗਦੇ ਫਿਰ ਉਹਨੇ ਕਿਹਾ ਤੂੰ ਮੈਨੂੰ ਵਟਸਐਪ ਲੋਕੇਸ਼ਨ ਭੇਜ ਤੇ ਉਹ ਬੰਦੇ ਨਾਲ ਗੱਲ ਕੀਤੀ ਕਿ ਤੁਸੀਂ ਲਾਈਵ ਲੋਕੇਸ਼ਨ ਭੇਜੋ ਗੱਡੀ ਦੀ ਫੋਟੋ ਭੇਜੋ ਤੇ ਵਾਪਸ ਟਿਕ ਰਿਪੋਰਟਰ ਦੇ ਵਿੱਚ ਆ ਜਾਓ ਜੇ ਤੁਸੀਂ ਇੱਧਰ ਬਿਲਕੁਲ ਵੀ ਵੇਖ ਲਿਓ ਇੱਕ ਗੱਲ ਕਿਉਂ ਹੋਈ ਕਿਉਂਕਿ ਉਹਨਾਂ ਨੇ ਕਿਹਾ ਸੀ ਅਸੀਂ ਤਾਂ ਆਗਰਾ ਪਹੁੰਚ ਗਏ ਹਾਂ ਤੇ ਲੋਕੇਸ਼ਨ ਦੇ ਵਿੱਚ ਹੰਸ ਕੋਲ ਸੀਗੇ ਫਿਰ ਉਹ ਕੁੜੀ ਵਾਪਸ ਸੀ ਉਹਨਾਂ ਆਰੋਪੀਆਂ ਵੱਲੋਂ ਉਦੋਂ ਨਹੀਂ ਕੀ ਹੋ ਸਕਦਾ ਸੀ ਕੌਣ ਜਾਣਦਾ ਇਹ ਸਾਰੀ ਗੱਲ ਹੋਈ ਜਦੋਂ ਜਸਟ ਕੁੜੀ ਹੌਸਪੀਟਲ ਤੇ ਸੀ ਯੋਗਿੰਦਰ ਯਾਦਵ ਦੀ ਸਟੀਮ ਨਾਲ ਗੱਲ ਹੋਈ ਮੈਂਸ਼ਨਿੰਗ ਆਲ ਦਾ ਫੈਕਟਸ ਐਵਰੀਥਿੰਗ ਉਹਨਾਂ ਨੂੰ ਮੈਡੀਕਲ ਹੈਲਪ ਦੀ ਮੰਗ ਵੀ ਕੀਤੀ ਗਈ ਠੀਕ ਹੈ ਸਰ ਤੇ ਤੁਸੀਂ ਇਹ ਸਾਰੀ ਗੱਲਾਂ ਨੂੰ ਵੇਖੋਗੇ ਤੇ ਫਿਰ ਮੈਨੂੰ ਲੱਗਦਾ ਹੈ ਕਿ ਹੁਣ ਹੁਣ ਜਿਹੜਾ ਸਵਾਲ ਹੈ ਜਿਹੜਾ ਸਵਾਲ ਜਿੱਥੇ ਖੜਾ ਇੱਕ ਗੱਲ ਉਸ ਕੇਸ ਦੇ ਵਿੱਚ ਉਹਦਾ ਫਾਸਟ ਕਹਿੰਦਾ ਹੈ ਕਿ ਮੇਰੀ ਬੇਟੀ ਮੈਨੂੰ ਕਹਿ ਰਹੀ ਸੀ ਕਿ ਦੇਖੋ ਜਿਹੜੇ ਆਰੋਪੀ ਨੇ ਜਿਨ੍ਹਾਂ ਦੇ ਜਿਹੜੇ ਦੋਸ਼ੀ ਨੇ ਨਾਲ ਗਲਤ ਕੀਤਾ ਹੈ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਪਰ ਕਿਸਾਨ ਮੋਰਚੇ ਕਿਸਾਨ ਅੰਦੋਲਨ ਦੀ ਬਦਨਾਮੀ ਨਾ ਹੋਵੇ ਉਹਨਾਂ ਦਾ ਨੁਕਸਾਨ ਨਾ ਹੋ ਜਾਏ ਧਿਆਨ ਰੱਖਿਓ ਫਾਦਰ ਕਹਿੰਦਾ ਕੰਸੀਡਰਿੰਗ ਦਿਸ ਫੈਕਟ ਮੈਂ ਜਦੋਂ ਮੈਂ ਉਹਦੀ ਡੈਥ ਤੋਂ ਬਾਅਦ ਮੈਂ ਸਾਰੇ ਫੈਕਟ ਉੱਥੇ ਰੁਕਿਆ ਸਾਰੇ ਫੈਕਟਸ ਜੁਟਾਏ ਮੈਂ ਹਰੇਕ ਬੰਦੇ ਨਾਲ ਗੱਲ ਕੀਤੀ ਜਿਨ੍ਹਾਂ ਨਾਲ ਹੋ ਸਕਦੀ ਸੀ ਸਾਰੀ ਗੱਲ ਹੋਣ ਤੋਂ ਬਾਅਦ ਮੈਂ ਕੰਪਲੇਨ ਕਰ ਰਿਹਾ ਇਸ ਦੌਰਾਨ ਸੰਯੁਕਤ ਮੋਰਚੇ ਦੇ 7 ਮਾਰਚ ਨੂੰ ਕੇਪੀਜੀ ਵਨ ਲਾਈਨ ਬਸ ਸੰਯੁਕਤ ਮੋਰਚੇ ਦੇ ਜਨਰਲ ਬਾਡੀ ਨੇ ਸਿੰਘੂ ਬਾਰਡਰ ਤੇ ਮੀਟਿੰਗ ਜਨਰਲ ਬਾਡੀ ਦਾ ਮਤਲਬ ਹੈ ਬਹੁਤ ਸਾਰੇ ਹਰਿਆਣਾ ਪੰਜਾਬ ਉੱਤਰ ਪ੍ਰਦੇਸ਼ ਦੇ ਸਾਰੇ ਸੈਂਟਰਾਂ ਦੇ ਲੋਕਾਂ ਦੀ ਜਨਰਲ ਬਾਡੀ ਵਿੱਚ ਫੈਸਲਾ ਕੀਤਾ ਕਿ ਜੇ ਫਾਦਰ ਕਰਦਾ ਤਾਂ ਠੀਕ ਹੈ ਨਹੀਂ ਅਸੀਂ ਇਸ ਗੱਲ ਨੂੰ ਪੁਸ਼ ਕਰਾਂਗੇ ਅਸੀਂ ਫਾਦਰ ਨੂੰ ਕਹਿੰਦੇ ਆ ਕਰੇ ਤੇ ਉਹਨਾਂ ਨੇ ਕਿਹਾ ਅਸੀਂ ਉਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਕਰਾਂਗੇ ਤੇ 8 ਤਰੀਕ ਨੂੰ ਫਾਇਰ ਵੀ ਹੋ ਗਈ 8 ਨੂੰ ਕੰਪਲੀਟ ਦੇ ਦਿੱਤੀ ਠੀਕ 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 ਹਾਂ ਬਾਬ ਗਰੇਵਾਲ ਲਾਸਟ ਮਿੰਟ ਤੁਹਾਡਾ ਕਿਹਨੂੰ ਮਾਫੀ ਚਾਹੁੰਦਾ ਜਿਵੇਂ ਜਿਵੇਂ ਪਰਤਾਂ ਖੁੱਲ ਰਹੀਆਂ ਨੇ ਸਮਝ ਕੁਝ ਹੋਰ ਆ ਰਿਹਾ ਹੈ ਜੋ ਜੋ ਫੈਕਟ ਸਾਹਮਣੇ ਆ ਰਹੇ ਬਾਕੀ ਕਰਨਾ ਤਾਂ ਪੁਲਿਸ ਨੇ ਹੈ ਜਿਸ ਤਰ੍ਹਾਂ ਲੜਕੀ ਨੂੰ ਟਰਾਂਸਪੋਰਟ ਕਰਨ ਦੀ ਕੋਸ਼ਿਸ਼ ਹੋ ਰਹੀ ਸੀ ਇਹਦਾ ਮਤਲਬ ਜੋ ਸਮਝ ਆ ਰਿਹਾ ਉਹ ਇਹ ਸਮਝ ਆ ਰਿਹਾ ਕਿ ਕਿਤੇ ਨਾ ਕਿਤੇ ਐਕਚੁਅਲ ਅਕਿਊਜ਼ਡ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਫਾਇਦਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਇਹ ਜਿਵੇਂ ਜਿਵੇਂ ਪਰਤਾਂ ਖੁੱਲਣਗੀਆਂ ਸਰ ਕੌਣ ਕੌਣ ਦੇ ਰਿਹਾ ਇੱਕ ਮਿੰਟ ਬਾਬ ਜੀ ਕੌਣ ਕੌਣ ਸ਼ੈਲਟਰ ਦੇ ਰਿਹਾ ਕੌਣ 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 ਬਚਾਉਣ ਦੀ ਕੋਸ਼ਿਸ਼ ਸੰਯੁਕਤ ਕਿਸਾਨ ਮੋਰਚਾ ਬਚਾਉਣ ਦੀ ਕੋਸ਼ਿਸ਼ ਚ ਲੱਗਿਆ ਸੀਗਾ ਯੋਗਿੰਦਰ ਯਾਦਵ ਨਿੱਜੀ ਤੌਰ ਤੇ ਬਚਾਉਣ ਦੀ ਕੋਸ਼ਿਸ਼ ਚ ਲੱਗੇ ਸੀਗੇ ਜਾਂ ਹਰਿਆਣੇ ਦੇ ਕੁਝ ਹੋਰ ਕਿਸਾਨ ਆਗੂ ਇਸ ਪੂਰੇ ਮੁੱਦੇ ਤੇ ਮਿੱਟੀ ਪਾਉਣ ਚ ਲੱਗੇ ਸੀ ਸਰ ਤੁਸੀਂ ਖੁੱਲ ਕੇ ਗੱਲ ਕਰੋ ਨਾ ਬਾਬ ਸਿੰਘ ਨਹੀਂ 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 ਕਿਸਾਨ ਆਗੂ ਵੀ ਮਿੱਟੀ ਪਾਉਣ ਲੱਗੇ ਸੀ ਸਰ ਕਿਸਾਨ ਆਗੂ ਯੋਗਿੰਦਰ ਯਾਦਵ ਦਾ ਵਿੱਚ ਆਉਂਦਾ ਹੀ ਨਹੀਂ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੈ ਜਦੋਂ ਉਹ ਵਿਟਨੈਸਿਸ ਨੂੰ ਅਕਿਊਜ਼ਡ ਬਣਾਉਂਦੀ ਹੈ ਤਾਂ ਆਪਣੇ ਆਪ ਇਨਵੈਸਟੀਗੇਟਿੰਗ ਏਜੰਸੀ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇੱਕ ਗੱਲ ਹੋਰ ਕੇਪੀ ਜੀ ਕੋਵਿਡ ਦੀ ਆਹੂਤੀ ਸਾਰੇ ਦੇਸ਼ ਨੇ ਦਿੱਤੀ ਹੈ ਕੁੰਭ ਮੇਲੇ ਤੋਂ ਲੈ ਕੇ ਵੈਸਟ ਬੰਗਾਲ ਇਲੈਕਸ਼ਨ ਤੱਕ ਸੋ ਇਹ ਕਿਸਾਨ ਅੰਦੋਲਨ ਜੇ ਇੱਕ ਮੌਤ ਹੋ ਜਾਂਦੀ ਹੈ ਡਾਕਟਰ ਸਾਹਿਬ ਇਹਨੂੰ ਬਹੁਤ ਵੱਡਾ ਬਣਾ ਕੇ ਦੱਸ ਰਹੇ ਨੇ ਆਪਣੀ ਸਰਕਾਰ ਨੂੰ ਸਵਾਲ ਪੁੱਛੋ ਕਿ ਕੌਣ ਕਿਹਨੂੰ ਬਚਾ ਰਿਹਾ ਠੀਕ ਠੀਕ ਹੈ ਸੁਦੇਸ਼ ਸਿੰਘ ਉੱਪਰ ਲਾਸਟ ਕਮੈਂਟ ਕਾਂਗਰਸ ਪਾਰਟੀ ਦਾ ਤੇ ਐਸਡੀਐਮ ਵੀ ਕਹਿ ਰਹੇ ਸੀ ਵੈਂਟੀਲੇਟਰ ਦਾ ਪ੍ਰਬੰਧ ਐਸਡੀਐਮ ਵੀ ਨਹੀਂ ਕਰ ਪਾਉਂਦੇ ਇੱਕ ਮਿੰਟ ਗੁਜ਼ਾਰਾ ਜੀ ਤੁਹਾਨੂੰ ਬਹੁਤ ਟਾਈਮ ਮਿਲ ਗਿਆ ਸਾਨੂੰ ਵੀ ਚਲੋ ਗੱਲ ਕਰ ਲੈਣ ਦਿਓ ਬੋਲੋ ਗੱਲ ਮੇਰੀ ਤਾਂ ਲਾਸਟ ਕਮੈਂਟ ਇਹੀ ਹੈ ਵੀ ਇਸ ਦੇ ਉੱਤੇ ਬੜੀ ਸੀਰੀਅਸਨੈਸ ਦੇ ਨਾਲ ਜਿਹੜੀ ਹੈ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਔਰ ਇਹਦੇ ਵਿੱਚ ਜਿਹੜੇ ਬੇਦੋਸ਼ੀ ਬੰਦੇ ਨੇ ਉਹਨਾਂ ਨੂੰ ਐਵੇਂ ਫਸਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਣੀ ਚਾਹੀਦੀ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹਨੂੰ ਆਧਾਰ ਬਣਾ ਕੇ ਸਾਨੂੰ ਕਿਸਾਨ ਐਜੀਟੇਸ਼ਨ ਨੂੰ ਬਦਨਾਮ ਨਹੀਂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਔਰ ਦੂਜੀ ਗੱਲ ਉਹਨੂੰ ਉੱਥੋਂ ਪੱਟਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਜਿਹੜੇ ਆ ਕਿ ਅੱਜ ਕੁਝ ਮੀਡੀਆ ਦੇ ਵਿੱਚ ਚੱਲਿਆ ਵੀ ਉੱਥੋਂ ਟੈਂਟ ਪੱਟ ਦੇਣੇ ਚਾਹੀਦੇ ਆ ਇਹ ਕਰਨ ਦੇਣਾ ਬਹੁਤ ਹੈ ਇਹ ਮੰਦਭਾਗੀ ਗੱਲ ਹੈ ਔਰ ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਗਦਾਰਾ ਸਾਹਿਬ ਦੀ ਨਾਲ ਵੀ ਉਹਨਾਂ ਨੇ ਤਾਂ ਉੱਥੇ ਪਿੰਡ ਵਸਾਏ ਹੋਏ ਆਪਣੇ ਪਿੰਡ ਦੇ ਮੁਤਾਬਕ ਰਹਿ ਰਹੇ ਨੇ ਔਰ ਸਾਰੇ ਪ੍ਰੋਟੋਕੋਲ ਦੀ ਉਹ ਪਾਲਣਾ ਕਰ ਰਹੇ ਨੇ ਜੇ ਨਹੀਂ ਕਰ ਰਹੇ ਮੈਂ ਇਥੋਂ ਅਪੀਲ ਕਰਦਾ ਉਹਨਾਂ ਨੂੰ ਸਾਰੇ ਕੋਵਿਡ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ ਠੀਕ ਹੈ ਸਨਵਾਰੇ ਸਾਹਿਬ ਸਰ ਬੀਜੇਪੀ ਸੰਯੁਕਤ ਕਿਸਾਨ ਮੋਰਚੇ ਨੂੰ ਦੋਸ਼ੀ ਮੰਨਦੀ ਹੈ ਕਿ ਇਹਨਾਂ ਨੇ ਇਸ ਸਾਰੇ ਮੁੱਦੇ ਨੂੰ ਛੁਪਾਇਆ ਤੁਸੀਂ ਮੰਨਦੇ ਹੋ ਸਰ ਸੰਯੁਕਤ ਕਿਸਾਨ ਮੋਰਚਾ ਦੋਸ਼ੀ ਹੈ ਕੇਪੀ ਜੀ ਗੋਦਾਰਾ ਸਾਹਿਬ ਧਿਆਨ ਨਾਲ ਸੁਣਦੇ ਨਹੀਂ ਮੈਂ 21 ਤਾਰੀਖ ਨੂੰ ਕਿਹਾ ਉਸ ਕੁੜੀ ਨੂੰ ਵਿਚਾਰੀ ਨੂੰ ਬੁਖਾਰ ਹੋਇਆ ਸੀ ਸਰ ਮੈਂ ਸਵਾਲ ਹੋਰ ਕਰ ਰਿਹਾ ਗੁਦਾਰਾ ਸਾਹਿਬ ਦੇ ਸਵਾਲਾਂ ਜਵਾਬ ਦੇ ਰਹੇ ਸਰ ਤੁਸੀਂ ਮੈਂ ਸਵਾਲ ਤੁਹਾਨੂੰ ਕਰ ਰਿਹਾ ਸਰ ਸੰਯੁਕਤ ਕਿਸਾਨ ਮੋਰਚਾ ਇੱਕ ਮਿੰਟ ਸੁਨਾਰੇ ਸਾਹਿਬ ਇਹਦਾ ਨਾ ਕਰੋ ਪਲੀਜ਼ ਸਰ ਮੈਂ ਪੂਰਾ ਵਕਤ ਦਿੱਤਾ ਸਰ ਤੁਹਾਨੂੰ ਸਾਰਿਆਂ ਨੂੰ ਇਹਦਾ ਨਾ ਕਰੋ ਪਲੀਜ਼ ਸਰ ਪਲੀਜ਼ ਸਰ ਸੁਨਾਰੇ ਸਾਹਿਬ ਇਹਦਾ ਨਾ ਕਰਿਆ ਕਰੋ ਸਰ ਅਸੀਂ ਕਿਸਾਨ ਅੰਦੋਲਨ ਨੂੰ ਖਤਮ ਜੇ ਕਿਸਾਨ ਅੰਦੋਲਨ ਨੂੰ ਉਖਾੜਨ ਦੀ ਗੱਲ ਕਰਨੀ ਸੀ ਅਸੀਂ ਤਾਂ ਤਦੋਂ ਨਹੀਂ ਉਖਾੜਾ ਜਦੋਂ ਝੰਡਾ ਉਤਾਰਤਾ ਸੀ ਲਾਲ ਕਿਲੇ ਤੇ ਬਟ ਇਹ ਜਿਹੜੀ ਗੱਲ ਹੈ ਸਰ ਝੰਡਾ ਕਿਹੜਾ ਉਤਾਰਿਆ ਸੀ ਇੱਕ ਮਿੰਟ ਸੁਨਾਰੇ ਸਾਹਿਬ ਫੈਕਟਸ ਤੋਂ ਪਾਸੇ ਨਾ ਜਾਇਆ ਕਰੀਏ ਸਰ ਪਲੀਜ਼ ਕਿਸਾਨ ਆਪਾਂ ਸਰ ਕਿਹੜਾ ਕਿਹੜਾ ਝੰਡਾ ਉਤਾਰਿਆ ਸੀ ਸਰ ਦੱਸੋ ਪਲੀਜ਼
ਇੱਕ ਕੁੜੀ ਦਾ ਸਾਰਾ ਪਤਾ ਸੀ ਔਰ ਜਦੋਂ ਕੁੜੀ ਨੂੰ ਕਿਡਨੈਪ ਕੀਤਾ ਸੀ ਜਦੋਂ ਹੁਣੇ ਗੁਰਦੁਆਰਾ ਸਾਹਿਬ ਨੇ ਕਿਹਾ ਸੀ ਆਗਰਾ ਪਹੁੰਚ ਗਏ ਨੇ ਉਹ ਪਹੁੰਚੇ ਤੇ ਹਾਸੀ ਹੁਣ ਕਹਿ ਰਹੇ ਹੁਣ ਗੁਰਦੁਆਰਾ ਸਾਹਿਬ ਆਪਣੀ ਵਕਾਲਤ ਗੱਲ ਕਰਕੇ ਕਹਿੰਦੇ ਨੇ ਸਰ ਸੁਨਾਰੇ ਸਾਹਿਬ ਮੈਂ ਤੁਹਾਨੂੰ ਪੁੱਛ ਰਿਹਾ ਸਰ ਗੁਰਦੁਆਰਾ ਸਾਹਿਬ ਤਾਂ ਵਕਾਲਤ ਕਰਨਗੇ ਸਰ ਅਦੇ ਲੀਡਰ ਦੀ ਮੈਂ ਤੁਹਾਨੂੰ ਪੁੱਛ ਰਿਹਾ ਸਰ ਜਗਿੰਦਰ ਯਾਦਵ ਨੂੰ 1 ਮਿੰਟ ਸਰ ਸੁਨਾਰੇ ਸਾਹਿਬ ਸੁਣ ਵੀ ਲਿਆ ਕਰੋ ਸਰ ਸੁਨਾਰੇ ਸਾਹਿਬ ਜਗਿੰਦਰ ਯਾਦਵ ਤੇ ਕੇਸ ਦਰਜ ਹੋਣਾ ਚਾਹੀਦਾ ਕਿ ਜਗਿੰਦਰ ਯਾਦਵ ਨੇ ਲੋਕੇਸ਼ਨ ਮੰਗਾਈ ਹਾਂਸੀ ਨਿਕਲੀ ਉਹ ਕਹਿ ਰਹੇ ਸੀ ਆਗਰੇ ਪਹੁੰਚ ਗਿਆ ਸੀ ਜਾਂ ਉਹਨਾਂ ਨੇ ਝੂਠ ਬੋਲਿਆ ਵੀ ਉਹ ਆਗਰੇ ਪਹੁੰਚੇ ਹੋਏ ਸੀ ਨਹੀਂ ਪਹੁੰਚੇ ਹੋਏ ਸੀਗੇ ਜਾਂ ਜਗਿੰਦਰ ਯਾਦਵ ਝੂਠ ਬੋਲਦੇ ਪਿਆ ਕੇਪੀ ਜੀ ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨੇ ਲੋਕੇਸ਼ਨ ਮਾਈ ਤਾਂ ਕਲਪ੍ਰਿਟ ਬਣ ਗਿਆ ਮੈਂ ਇਹ ਕਹਿਣਾ ਚਾਹੁੰਦਾ ਉਹਨੂੰ ਸਭ ਕੁਝ ਪਤਾ ਸੀ ਔਰ ਯੋਗਿੰਦਰ ਆਦਿ ਇੰਨੇ ਬੜੇ ਨੇਤਾ ਨੇ ਅਗਰ ਪ੍ਰੋਐਕਟਿਵ ਕੰਮ ਕਰਦੇ ਤਾਂ ਕੁੜੀ ਦੀ ਜਾਨ ਬਚ ਸਕਦੀ ਸੀ ਜਾਂ ਕੁੜੀ ਦੇ ਨਾਲ ਇਦਾਂ ਹਾਦਸਾ ਨਾ ਹੋ ਜਾਂਦਾ ਜਾਂਦਾ ਤਾਂ ਕੋਈ ਨਹੀਂ ਕਹਿ ਸਕਦਾ ਕਰੋਨਾ ਕੀ ਕਰੂਗਾ ਠੀਕ ਅਰਜੀਤ ਦਰ ਇੱਕ ਆਖਰੀ ਸਵਾਲ ਸਰ ਇੱਕ ਲਾਈਨ ਵਿੱਚ ਜਵਾਬ ਦੇ ਦਿਓ ਕਿਰਪਾ ਕਰਕੇ ਸਰ ਔਰਤਾਂ ਦੀ ਸੁਰੱਖਿਆ ਦਾ ਮੁੱਦਾ ਤੇ ਕਿਸਾਨ ਸੰਘਰਸ਼ ਵਿੱਚ ਔਰਤਾਂ ਬਹੁਤ ਬੈਠੀਆਂ ਸਰ ਉਹਨਾਂ ਨੂੰ ਕੀ ਜਵਾਬ ਦੋਗੇ ਸਰ ਸੰਯੁਕਤ ਕਿਸਾਨ ਮੋਰਚੇ ਨੇ ਬਾਰ ਬਾਰ ਕਿਹਾ ਤੇ ਬਿਲਕੁਲ ਕਮਿਟਮੈਂਟ ਹੈ ਕਿ ਮਹਿਲਾਵਾਂ ਜੇ ਇੰਨੀਆਂ ਸੰਖਿਆ ਚ ਆਈਆਂ ਨੇ ਉਹ ਵੀ ਇਸ ਵਿਸ਼ਵਾਸ ਤਹਿਤ ਆਈਆਂ ਨੇ ਕਿ ਸੰਯੁਕਤ ਕਿਸਾਨ ਮੋਰਚਾ ਮਹਿਲਾਵਾਂ ਦੀ ਸੁਰੱਖਿਆ ਵਾਸਤੇ ਕਮਿਟਮੈਂਟ ਹੈ ਕਮਿਟਿਡ ਹੈ ਪ੍ਰਤੀਬੱਧ ਹੈ ਤੇ ਕਿਸੇ ਨਾਲ ਵੀ ਕੋਈ ਗਲਤ ਗੱਲ ਹੋਵੇ ਇਹ ਸਵੀਕਾਰ ਨਹੀਂ ਕੀਤੀ ਜਾ ਸਕਦੀ ਇਸ ਕਰਕੇ ਇਹ ਸਾਰਾ ਮਾਮਲਾ 3 ਤਰੀਕ ਨੂੰ ਉਹਦਾ ਜਿਹੜਾ ਅਨਿਲ ਮਲਿਕ ਵਗੈਰਾ ਸੀ ਇਹਨਾਂ ਤੇ ਟੈਂਟ ਉਖਾੜ ਦਿੱਤਾ ਤੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਇਹ ਪਰਵਾਹ ਨਹੀਂ ਕੀਤੀ ਕਿ ਸਾਡੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਬੀਜੇਪੀ ਜਾਂ ਆਈਟੀ ਸੈੱਲ ਜਾਂ ਕੋਈ ਪੈਟਰੋਲ ਆਰਮੀ ਬਦਨਾਮ ਕਰਨ ਦੀ ਕੋਸ਼ਿਸ਼ ਕਰੇਗੀ ਇਹਦੀ ਪਰਵਾਹ ਨਹੀਂ ਕੀਤੀ ਜਿਹੜੀ ਕਿ ਉਹ ਕੁੜੀ ਨੂੰ ਚਿੰਤਾ ਸੀਗੀ ਪਰ ਬਾਵਜੂਦ ਇਹਦੇ ਉਹਨਾਂ ਨੇ ਐਕਸ਼ਨ ਲਏ ਉਹਨਾਂ ਨੇ 7 ਤਰੀਕ ਨੂੰ ਜਨਰਲ ਬਾਡੀ ਦੇ ਵਿੱਚ ਫੈਸਲਾ ਕੀਤਾ ਜੇ ਉਹਨਾਂ ਨੂੰ ਇਹ ਚਿੰਤਾ ਹੁੰਦੀ ਇਹ ਜਿਹੜਾ ਕੰਡਕਟ ਹੈ ਸੰਯੁਕਤ ਮੋਰਚੇ ਦਾ ਜਿਹੜਾ ਉਹਨਾਂ ਨੇ ਬੜੀ ਪ੍ਰੋਐਕਟਿਵਲੀ ਹੋ ਕੇ ਸਾਰੀ ਗੱਲਾਂ ਨੂੰ ਕੀਤਾ ਹੈ ਤੇ ਇਹ ਤੇ ਉਹੀ ਵਿਸ਼ਵਾਸ ਪੈਦਾ ਹੋਏਗਾ ਮੇਰੇ ਜਾਂ ਤੁਹਾਡੇ ਸ਼ਬਦਾਂ ਤੋਂ ਨਹੀਂ ਜਿਹੜਾ ਕੰਡਕਟ ਹੈ ਜਿਸ ਤਰ੍ਹਾਂ ਉਹਨਾਂ ਨੇ ਪੇਸ਼ ਆਏ ਨੇ ਉਹ ਜਿਸ ਤਰ੍ਹਾਂ ਉਹਨਾਂ ਨੂੰ ਡੀਲ ਕੀਤਾ ਇਸ਼ੂ ਨੂੰ ਉਹੀ ਮਹੱਤਵਪੂਰਨ ਗੱਲ ਹੈ ਇਹਦੇ ਵਿੱਚ ਇੱਕ ਹੋਰ ਮਹੱਤਵਪੂਰਨ ਗੱਲ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਕੇਪੀ ਜੀ ਉਹ ਇਹ ਹੈ ਕਿ ਸੰਯੁਕਤ ਕਿਸਾਨ ਮੋਰਚਾ ਜਦੋਂ ਸਾਮੂਹਿਕਤਾ ਬਣਾ ਕੇ ਰੱਖ ਰਿਹਾ ਇਹਦੀ ਸਭ ਤੋਂ ਵੱਡੀ ਤਾਕਤ ਹੈ ਮੈਂ ਕਈ ਡਿਬੇਟਸ 'ਚ ਤੁਹਾਡੇ ਨਾਲ ਵੀ ਕਿਹਾ ਇਹਦੀ ਸਾਮੂਹਿਕਤਾ ਜਿਹੜੀ ਹੈ ਸਾਮੂਹਿਕ ਫੈਸਲੇ ਜਿਹੜੇ ਨੇ ਸਾਰੇ ਗੱਲਾਂ ਨੂੰ ਸਾਮੂਹਿਕਤਾ ਨਾਲ ਕਰਨਾ ਉਹ ਸਭ ਤੋਂ ਵੱਡੀ ਤਾਕਤ ਹੈ ਅੱਜ ਦੇ ਦਿਨ ਕਿਸਾਨ ਵਿਰੋਧੀ ਜਿਹੜੀ ਤਾਕਤਾਂ ਨੇ ਉਹ ਉਸੇ ਤੋਂ ਡਰ ਰਹੀਆਂ ਨੇ ਕਿਉਂਕਿ ਉਹ ਹਰ ਕੰਪਲੀਕੇਟਡ ਤੋਂ ਕੰਪਲੀਕੇਟਡ ਇਸ਼ੂ ਤੇ ਆ ਕੇ ਬਿਲਕੁਲ ਵਿਚਾਰ ਵਿਮਰਸ਼ ਕਰਕੇ ਫੈਕਟਸ ਜੁਟਾ ਕੇ ਆਪਣੇ ਸਤਰ ਤੇ ਜਾਂਚ ਕਰਕੇ ਸਾਰਾ ਕੁਝ ਕਰਕੇ ਕਿਸੇ ਦੇ ਖਿਲਾਫ ਨਹੀਂ ਬਿਲਕੁਲ ਮੋਰਚੇ ਤੇ ਨਿਆਂ ਦੀ ਪਕਸ਼ ਦੀ ਗੱਲ ਕਰਦੇ ਨੇ ਇਹ ਵਿਸ਼ਵਾਸ ਪੈਦਾ ਕਰ ਠੀਕ ਹੈ ਬਹੁਤ ਧੰਨਵਾਦ ਜੀ ਗੁਰਦਾਰਾ ਤੁਹਾਡਾ ਸੁਨਵਾਰੇ ਸੋ ਤੁਹਾਡਾ ਬਹੁਤ ਧੰਨਵਾਦ ਸੁਦੇਸ਼ ਰੋਪਰ ਤੁਹਾਡਾ ਬਹੁਤ ਧੰਨਵਾਦ ਵਿਭਾਗ ਗਰੇਵਾਲ ਤੁਹਾਡਾ ਬਹੁਤ ਧੰਨਵਾਦ ਕਾਂਗਰਸ ਤੇ ਆਮ ਆਦਮੀ ਪਾਰਟੀ ਮੈਂ ਜ਼ਿਆਦਾ ਵਕਤ ਨਹੀਂ ਦੇ ਸਕਾਂਗਾ ਮੈਂ ਮਾਫੀ ਚਾਹੁੰਦਾ ਅਤੇ ਸੁਨਵਾਰੇ ਸਾਹਿਬ ਅਤੇ ਰਜੀਵ ਗੁਰਦਾਰਾ ਨੇ ਆਪਣੇ ਆਪਣੇ ਫੈਕਟ ਰੱਖੇ ਆ ਫੈਸਲਾ ਤੁਸੀਂ ਸਾਰਿਆਂ ਨੇ ਕਰਨਾ ਕਿ ਇਸ ਪੂਰੇ ਮਾਮਲੇ ਸੰਯੁਕਤ ਕਿਸਾਨ ਮੋਰਚੇ ਦੀ ਕੀ ਭੂਮਿਕਾ ਜਿਹੜੀ ਕੇਸ ਰਜਿਸਟਰਡ ਹੋਇਆ ਉਸ ਦੇ ਵਿੱਚ ਕੀ ਭੂਮਿਕਾ ਹੈਗੀ ਆ ਪਰ ਉਹਦੇ ਜਿਹੜੇ 6 ਮੁਲਜ਼ਮ ਬਣਾਏ ਕਿ ਉਹਨਾਂ ਦੀ ਕੀ ਭੂਮਿਕਾ ਹੈਗੀ ਆ ਪਰ ਇਸ ਸਭ ਦੇ ਨਾਲ ਮੈਂ ਅਖੀਰ 'ਤੇ ਫਿਰ ਇਹ ਕਹਿਣਾ ਚਾਹੁੰਦਾ ਪੀੜਤ ਦਾ ਪਿਤਾ ਜੋ ਕਹਿ ਰਿਹਾ ਸਾਨੂੰ ਉਸ ਨੂੰ ਸੁਣਨਾ ਪਵੇਗਾ ਜੇ ਉਸ ਦੇ ਦਰਦ ਨੂੰ ਅਸੀਂ ਨਹੀਂ ਸਮਝ ਸਕਦੇ ਫਿਰ ਤਾਂ ਅਸੀਂ ਸਿਰਫ ਇੱਕੋ ਹੀ ਗੱਲ ਕਹਾਂਗੇ ਵਾਰ ਵਾਰ ਕਿਸਾਨ ਦਾ ਮੋਰਚਾ ਚੱਕ ਦਿਉ ਸੰਯੁਕਤ ਕਿਸਾਨ ਮੋਰਚਾ ਦੋਸ਼ੀ ਹੈ ਕਿਸਾਨ ਸੰਘਰਸ਼ ਦੇ ਵਿਚਾਲੇ ਸਭ ਕੁਝ ਹੋ ਰਿਹਾ ਫਿਰ ਅਸੀਂ ਇਹ ਸਭ ਕੁਝ ਕਵਾਂਗੇ ਫੈਕਟਸ ਤੋਂ ਸਾਨੂੰ ਪਾਸੇ ਨਹੀਂ ਹੋਣਾ ਚਾਹੀਦਾ ਗਾ ਫੈਕਟਸ ਕੀ ਕਹਿੰਦੇ ਆ ਫੈਕਟਸ ਨੂੰ ਸਮਝਣਾ ਪਵੇਗਾ ਇਸ ਲਈ ਕੋਸ਼ਿਸ਼ ਕਰਦੇ ਹਾਂ ਫੈਕਟਸ 'ਤੇ ਡਿਬੇਟ ਹੋਵੇ ਬਹੁਤ ਧੰਨਵਾਦ ਤੁਹਾਡਾ